हेलो जी, सत श्री अकाल, आदाब, नमस्कार। मैं हाँ थोड़ी अपनी नाजिश मान ते एक बारी फिर लैके हाजिर हाँ जी डेली डोज। जिवें कि तुहानू पता है कि डेली डोज दे विच असी बहुत ही वधिया वधिया गल्लां करदे हाँ, बहुत ही लॉजिकल जिहड़ियां गल्लां ने ओह साडे इस शो दे विच हुंदियां ने, ते कदी कदी मैं सरप्राइज़ भी लैके आनी हाँ। ते अज भी मेरे को एक सरप्राइज़ है, और वो सरप्राइज़ जिहड़ा हैगा ओह तुहाडे सारयां दे फायदे दा है जी। बिल्कुल जी, एक बार फिर मैं अज अपने स्टूडियो दे विच, अज शो दे विच अटर्नी सतबीर सिंह वालिया जी नूं लैके आई हाँ, जो कि तुहाडे नाल गलबात करनगे फुल ऑन। ते गलबात किस टॉपिक ते होनी चाहिए? कानूनी संबंधी कोई भी गलबात, तुसीं प्रॉपर्टी नूं लैके कोई भी जिहड़ी गल है करना चाहुंदे हो कर सकदे हो, कानूनी कोई भी गल जिहड़ी है तुसीं डिस्कस कर सकदे हो उहनां दे नाल। सो ज़्यादा देर ना करते हुए सब तो पहला असीं स्वागत करते हैं असीं अपने सर दा, ताकि साडी जिहड़ी गल हैगी अगे फटाफट वध जाए। सो सर, तुहाडा बहुत बहुत स्वागत है डेली डोज दे विच एक बार फिर, और साडे व्यूअर्स बहुत ज़्यादा चाहते सीगे कि तुहाडा गलबात जिहड़ी है उह साडी हो सके। सो बहुत बहुत स्वागत है सर ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਤੁਹਾਨੂੰ ਤੇ ਤੁਹਾਡੇ ਵਿਊਜ਼ ਨੂੰ ਜੀ ਤੇ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਕਿ ਐਟਲੀਸਟ ਜਿਹੜੇ ਸਾਡੇ NRI ਉੱਥੇ ਵੀਰ ਭੈਣ ਭਰਾ ਨੇ ਉਹਨਾਂ ਨੂੰ ਕੋਈ ਵਧੀਆ ਗਾਈਡੈਂਸ ਮਿਲ ਸਕੇ। ਜੀ। ਸੋ ਬਹੁਤ ਵਾਰ ਸਰ ਇਸ ਤਰ੍ਹਾਂ ਹੁੰਦਾ ਹੈ ਕਿ ਈਵਨ ਤੁਸੀਂ ਪਹਿਲਾਂ ਵੀ ਜਦੋਂ ਆਏ ਸੀਗੇ, ਸਾਡੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉਹ ਰਹਿ ਗਈਆਂ ਸੀਗੀਆਂ। ਸਾਡੇ ਵਿਊਅਰਸ ਜਿਹੜੇ ਨੇ ਉਹ ਬਹੁਤ ਕੁਝ ਪੁੱਛਣਾ ਚਾਹੁੰਦੇ ਸੀ, ਪਰ ਉਹ ਕੀ ਸੀਗਾ ਕਿ ਟਾਈਮ ਇੰਨਾ ਜ਼ਿਆਦਾ ਨਹੀਂ ਸੀਗਾ, ਔਰ ਟਾਈਮ ਦੀ ਸ਼ਾਰਟੇਜ ਕਰਕੇ ਅਸੀਂ ਗੱਲਾਂ ਨਹੀਂ ਪੁੱਛ ਪਾਏ। ਲੇਕਿਨ ਅੱਜ ਅਸੀਂ ਜਿਹੜੀਆਂ ਪੂਰੀਆਂ ਗੱਲਾਂ ਜਿਹੜੀਆਂ ਨੇ ਉਹ ਆਪਣੇ ਵਿਊਅਰਸ ਤੋਂ ਵੀ ਸੁਣਨੀਆਂ ਨੇ, ਤੇ ਜਿਹੜੀਆਂ ਸਾਡੇ ਕੋਲ ਨੇ ਅਸੀਂ ਉਹ ਵੀ ਅੱਜ ਪੁੱਛਣੀਆਂ ਨੇ। ਸੋ ਸਭ ਤੋਂ ਪਹਿਲਾਂ ਸਰ ਮੈਂ ਇਹੀ ਪੁੱਛਣਾ ਚਾਹਾਂਗੀ ਕਿ ਆਪਣੇ ਤੁਸੀਂ ਇੱਕ ਵਾਰੀ ਸਪੈਸ਼ਲਿਟੀ ਸਾਨੂੰ ਦੱਸੋ, ਤਾਂ ਕਿ ਸਾਡੇ ਜਿਹੜੇ ਵਿਊਅਰਸ ਨੇ ਜਿਹੜੇ ਤੁਹਾਡੇ ਨਾਲ ਕੰਟੈਕਟ ਕਰਨਗੇ ਉਹ ਕਿਸ ਬੇਸਿਸ ਤੇ ਕਿਸ ਤਰੀਕੇ ਦੇ ਨਾਲ ਕਿਹੜੇ ਕਿਹੜੇ ਕੇਸ ਵਾਸਤੇ ਤੁਹਾਡੇ ਨਾਲ ਗੱਲ ਕਰ ਸਕਦੇ ਨੇ? ਮੋਸਟਲੀ ਜਿਹੜੇ NRIs ਦੇ ਕੇਸਿਸ ਹੁੰਦੇ ਆ ਉਹ ਮੋਸਟਲੀ ਸਿਵਲ ਡਿਸਪਿਊਟ, ਮਤਲਬ ਰਿਕਵਰੀ ਦੇ ਡਿਸਪਿਊਟਸ ਹੁੰਦੇ, ਕੋਈ ਠੇਕੇ ਤੇ ਜ਼ਮੀਨਾਂ ਦਿੱਤੀਆਂ ਹੋਈਆਂ ਜਾਂ ਕਿਸੇ ਦਾ ਕੋਈ ਰੈਂਟ ਤੇ ਪ੍ਰਾਪਰਟੀ ਦਿੱਤੀ ਹੋਈ ਹੈ ਤੇ ਉਹ ਕਿਰਾਇਆ ਨਹੀਂ ਮਿਲ ਰਿਹਾ, ਤੇ ਇਸ ਟਾਈਪ ਦੇ ਡਿਸਪਿਊਟਸ ਹੁੰਦੇ ਆ, ਤੇ ਆ ਪ੍ਰਾਪਰਟੀ ਟ੍ਰਾਂਸਫਰ ਡਿਸਪਿਊਟਸ ਹੁੰਦੇ ਆ ਕਿ ਕੋਈ ਪ੍ਰਾਪਰਟੀ ਦੱਬ ਲੈਂਦਾ ਉਹਨਾਂ ਦੀਆਂ, ਤੇ ਜਾਂ ਫਿਰ ਕਿਸੇ ਨੂੰ ਪ੍ਰਾਪਰਟੀ ਵੈਸੇ ਉਹ ਟੇਕ ਕੇਅਰ ਵਾਸਤੇ ਦਿੰਦੇ ਆ ਪਰ ਉਹ ਪ੍ਰਾਪਰਟੀ ਉਹਨਾਂ ਨੇ ਫਿਰ ਵੀ ਦੱਬ ਲੈਂਦੇ ਆ, ਉਸ ਟਾਈਪ ਦੇ ਡਿਸਪਿਊਟ NRIs ਦੇ ਜ਼ਿਆਦਾ ਹੁੰਦੇ ਆ, ਤੇ ਉਹ ਬੇਸਿਕਲੀ ਤਾਂ ਇਹੀ ਜ਼ਿਆਦਾ NRIs ਨੇ ਜਿਹੜੇ ਹੁੰਦੇ ਨੇ, ਜਾਂ ਫਿਰ ਕੋਈ ਇਨਵੈਸਟਮੈਂਟ ਕਿਤੇ ਕੀਤੀਆਂ ਹੋਣ ਜਿਹੜੇ ਬਿਲਡਰਸ ਕੋਲ ਪ੍ਰਮੋਟਰਸ ਕੋਲ, ਤੇ ਉਹ ਟਾਈਮਲੀ ਨਹੀਂ ਮਿਲਦੇ, ਤੇ ਉਸ ਟਾਈਪ ਦੇ ਡਿਸਪਿਊਟ ਜਿਹੜੇ ਹੈਗੇ ਆ ਉਹ ਮੋਸਟਲੀ NRIs ਦੇ ਹੁੰਦੇ ਆ ਜੀ। ਜੀ। ਤੇ ਸਰ ਜਿਵੇਂ ਕਿ ਤੁਸੀਂ ਕਿਹਾ ਕਿ ਰਿਕਵਰੀ ਡਿਸਪਿਊਟਸ ਹੈ ਨਾ, ਇਸ ਦੇ ਬਾਰੇ ਥੋੜ੍ਹਾ ਜਿਹਾ ਜਿਹੜਾ ਹੈਗਾ ਐਕਸਪਲੇਨ ਜ਼ਰੂਰ ਸਾਨੂੰ ਕਰੋ, ਤਾਂ ਕਿ ਸਾਨੂੰ ਪ੍ਰੋਪਰ ਤਰੀਕੇ ਨਾਲ ਜਿਹੜੇ ਸਾਡੇ ਵਿਊਅਰਸ ਨੇ ਉਹ ਤਰੀਕੇ ਨਾਲ ਸਮਝ ਸਕਣ ਰਿਕਵਰੀ, ਔਰ ਜਿੱਦਾਂ ਤੁਸੀਂ ਰੈਂਟਲ ਦੱਸਿਆ ਔਰ ਪ੍ਰੋਪਰਟੀ, ਸਾਰਿਆਂ ਦੇ ਬਾਰੇ ਅਸੀਂ ਇੱਕ ਇੱਕ ਕਰਕੇ ਪੁੱਛਾਂਗੇ। ਸਭ ਤੋਂ ਪਹਿਲਾਂ ਰਿਕਵਰੀ ਬਾਰੇ ਸਾਨੂੰ ਦੱਸੋ। ਦੇਖੋ ਰਿਕਵਰੀ ਦੇ ਵਿੱਚ ਜਿਹੜੇ ਕੇਸ ਮੋਸਟਲੀ ਆਉਂਦੇ ਆ ਉਹ ਜਿਵੇਂ ਕੋਈ ਸਾਡਾ NRI ਇੱਥੇ ਆ ਕੇ ਕੋਈ ਰਿਲੇਟਿਵ ਜਾਂ ਕੋਈ ਨੋਨ ਟੂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਆਪਣੇ ਸਾਡੇ ਬਿਜ਼ਨਸ 'ਚ ਪੈਸੇ ਇਨਵੈਸਟ ਕਰੋ, ਜਾਂ ਫਿਰ ਕੁਛ ਸਾਨੂੰ ਕੁਛ ਟਾਈਮ ਵਾਸਤੇ ਸਾਲ 2 ਸਾਲ ਵਾਸਤੇ ਪੈਸੇ ਉਧਾਰ ਦੇ ਦਿਓ, ਤੇ ਉਸ ਟਾਈਪ ਦੇ ਫਿਰ ਉਹ ਤੋਂ ਬਾਅਦ ਫਿਰ ਜਦੋਂ ਉਹ ਕਰਨ ਤੋਂ ਬਾਅਦ ਉਹ ਪੈਸੇ ਨਹੀਂ ਮੁੜਦੇ ਤਾਂ ਫਿਰ ਉਹ ਰਿਕਵਰੀ ਜਿਹੜੇ ਰਿਕਵਰੀ ਫੂਡਸ ਵਗੈਰਾ ਜਿਹੜੇ ਉਹ ਫਾਈਲ ਉਹਨਾਂ ਨੂੰ ਕਰਨੇ ਪੈਂਦੇ ਹੈ, ਤੇ ਮੋਰਓਵਰ ਜਿਹੜੇ ਕਈ ਵਾਰ ਕੋਈ ਠੇਕੇ ਦੇ ਜ਼ਮੀਨਾਂ ਦਿੱਤੀਆਂ ਹੁੰਦੀਆਂ ਉਹ ਜ਼ਮੀਨਾਂ ਜਿਹੜੀਆਂ ਵਾਪਿਸ ਨਹੀਂ, ਮਤਲਬ ਉਹਨਾਂ ਦੇ ਪੈਸੇ ਜਿਹੜੇ ਨਹੀਂ ਮਿਲਦੇ, ਉਹਨਾਂ ਦੇ ਪੈਸੇ ਨਹੀਂ, ਟਾਈਮ ਸਿਰ ਠੇਕਾ ਨਹੀਂ ਆਉਂਦਾ, ਤੇ ਉਹਨਾਂ ਦੀਆਂ ਫਿਰ ਰਿਕਵਰੀਆਂ ਹੋ ਗਈਆਂ, ਤੇ ਪਲੱਸ ਉਸ ਟਾਈਪ ਦੇ ਜਿਹੜੇ ਰਿਕਵਰੀ ਫੂਡ ਮੋਸਟਲੀ ਜ਼ਿਆਦਾ NRIs ਲਈ ਹੁੰਦੇ ਆ। ਤੇ ਸਰ ਜਿਵੇਂ ਤੁਸੀਂ ਅਸੀਂ ਹੁਣੇ ਗੱਲ ਕੀਤੀ ਰੈਂਟਲ ਡਿਸਪਿਊਟ ਸੀ, ਇਸ ਦੇ ਬਾਰੇ ਸਾਨੂੰ ਵੀ ਦੱਸੋ ਕਿ ਰੈਂਟਲ ਦਾ ਕੀ ਕਿਸ ਤਰੀਕੇ ਨਾਲ ਜਿਹੜੇ ਹੈਗੇ ਉਹ ਕੇਸਿਸ ਹੁੰਦੇ ਨੇ? ਨਹੀਂ ਰੈਂਟਲ ਦੇਖੋ ਜਿਵੇਂ ਜਿਹੜੇ NRIs ਪ੍ਰੋਪਰਟੀਜ਼ ਹੁੰਦੀਆਂ ਹੈ ਤੇ ਉਹ ਇੱਥੇ ਕਿਰਾਏ ਤੇ ਦੇ ਦਿੰਦੇ ਆ, ਤੇ ਸਪੋਜ਼ ਕਰੋ ਕਿਸੇ ਦਾ ਕੋਈ ਇੱਕ ਨਾਲ ਦਾ ਘਰ ਹੈ ਜਾਂ ਫਿਰ ਕੋਈ ਪਿੰਡ 'ਚ ਵੱਡੀ ਪ੍ਰੋਪਰਟੀ ਹੈ, ਤੇ ਉਹ ਕੀ ਕਰਦੇ ਆ ਕਿ ਉਹ ਕੁਝ ਪੋਰਸ਼ਨ ਆਪਣੇ ਕੋਲ ਰੱਖ ਕੇ ਤੇ ਬਾਕੀ ਪੋਰਸ਼ਨ ਕਿਰਾਏ ਤੇ ਦੇ ਦਿੰਦੇ ਵੀ ਤਾਂ ਕਿ ਉਹਨਾਂ ਦੀ ਪ੍ਰੋਪਰਟੀ ਦੀ ਸਾਂਭ ਸੰਭਾਲ ਵੀ ਰਹੇ, ਤੇ ਬਟ ਉਹ ਰੈਂਟ ਜਿਹੜੇ ਕਈ ਲੋਕ ਜਿਹੜੇ ਹੈ ਉਹ ਕਿ ਟਾਈਮਲੀ ਰੈਂਟ ਨਹੀਂ ਪੇ ਕਰਦੇ, ਜਾਂ ਫਿਰ ਸਾਲ 2 ਸਾਲ ਰੈਂਟ ਦੇ ਕੇ ਉਸ ਤੋਂ ਬਾਅਦ ਫਿਰ ਉਹ ਮੁੜ ਕੇ ਰੈਂਟ ਦੇਣਾ ਬੰਦ ਕਰ ਦਿੰਦੇ, ਇੱਕ ਤਰ੍ਹਾਂ ਦਾ ਆਪਣੀ ਪ੍ਰੋਪਰਟੀ ਸਮਝਣ ਲੱਗ ਜਾਂਦੇ, ਉਹਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਸ ਟਾਈਪ ਦੇ ਜਿਹੜੇ ਡਿਸਪਿਊਟਸ ਹੁੰਦੇ ਆ ਤੇ ਉਹਨਾਂ ਵਾਸਤੇ ਉਹਨਾਂ ਨੂੰ ਬੜੀ ਇੱਥੇ ਲਾਇਰ ਅਰੇਂਜ ਕਰਨੇ ਪੈਂਦੇ ਆ, ਤੇ ਉਸ ਤੋਂ ਬਾਅਦ ਹੋਰ ਤੇ ਇਸ ਤਰ੍ਹਾਂ ਦੇ ਪ੍ਰੋਬਲਮਸ ਉਹਨਾਂ ਨੂੰ ਜਿਹੜੀਆਂ ਯੂਜਲੀ ਆਉਂਦੀਆਂ ਰਹਿੰਦੀਆਂ ਜੀ। ਜੀ ਬਿਲਕੁਲ ਸਰ। ਸੋ ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਓਬਵੀਅਸਲੀ ਜਿਹੜੇ ਬਾਹਰ ਬੈਠੇ ਨੇ ਉਹਨਾਂ ਦਾ ਲਗਾਵ, ਉਹਨਾਂ ਦਾ ਮੋਹ ਜਿਹੜਾ ਹੈਗਾ ਉਹ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਹੁੰਦਾ ਹੈ। ਸੋ ਉਹ ਕੋਸ਼ਿਸ਼ ਕਰਦੇ ਨੇ ਕਿ ਵੱਧ ਤੋਂ ਵੱਧ ਅਸੀਂ ਇਨਵੈਸਟ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਕਰੀਏ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਉਸ ਦੇ ਲਈ ਸਰ ਕੀ ਸਲਾਹ ਦੇਣਾ ਚਾਹੋਗੇ? ਦੇਖੋ ਪ੍ਰੋਪਰਟੀ ਦੀ ਜਿਹੜੀ ਇਨਵੈਸਟਮੈਂਟ ਹੈਗੀ ਹੈ, ਮੈਂ ਉਹੀ ਗੱਲ ਦੱਸੂੰਗਾ, ਪਿਛਲੇ ਐਪੀਸੋਡ 'ਚ ਆਪਣੀ ਗੱਲ ਹੋਈ ਸੀਗੀ ਕਿ ਵੀ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਜੇ ਕੋਈ ਬਿਲਡਰ ਕੋਲ ਇਨਵੈਸਟ ਕਰ ਰਹੇ ਹੈ ਤਾਂ ਉਹਨਾਂ ਨੂੰ ਉਹ ਪੂਰੇ ਬਿਲਡਰ ਦੀ ਇੱਕ ਤਰ੍ਹਾਂ ਦੀ, ਚਾਹੇ ਟਾਈਮ ਉਹ ਜੇ ਮਹੀਨੇ ਵਾਸਤੇ ਆਏ ਹੈ ਤਾਂ ਚਾਹੇ 15 ਦਿਨ ਫਾਲਤੂ 1.5 ਮਹੀਨੇ ਵਾਸਤੇ ਆਉਣ,
ਪਰ ਉਹ ਐਟਲੀਸਟ ਪੂਰੀ ਉਹਦੀ ਪੜਤਾਲ ਕਰਨ ਬਿਲਡਰ ਦੀ ਵੀ ਹਾਂ ਵੀ ਬਿਲਡਰ ਦੀ ਪ੍ਰੋਪਰ ਪ੍ਰੋਜੈਕਟ ਜਿਹੜਾ ਅਪਰੂਵਡ ਹੈਗਾ ਕਿ ਨਹੀਂ ਹੈਗਾ। ਅੱਜ ਕੱਲ੍ਹ ਤਾਂ ਆਨਲਾਈਨ ਮਿਲ ਜਾਂਦਾ ਸਿਸਟਮ, ਅਤੇ ਜਿਹੜੇ ਪ੍ਰੋਜੈਕਟ ਅਪਰੂਵਡ ਪ੍ਰੋਜੈਕਟ ਵੱਡੇ ਪ੍ਰੋਜੈਕਟ ਹੁੰਦੇ ਉਹ ਆਨਲਾਈਨ ਹੀ ਪਤਾ ਹੁੰਦਾ ਵੀ ਪ੍ਰੋਜੈਕਟ ਅਪਰੂਵ ਹੈ ਨਹੀਂ ਹੈ। ਛੋਟੇ ਪ੍ਰੋਜੈਕਟ ਜਿਹੜੇ ਐਮ ਫੀ ਲਿਮਿਟ ਦੇ ਹੋਰ ਪ੍ਰੋਜੈਕਟ ਹੁੰਦੇ ਉਹ ਤੁਹਾਨੂੰ ਐਮ ਫੀ ਜਿਹੜੇ ਹੈਗੇ ਉੱਥੋਂ ਪਤਾ ਲੱਗ ਜਾਂਦੇ, ਜਿਹੜੇ ਲੋਕਲ ਕੰਸਰਨਡ ਅਥੋਰਟੀਜ਼ ਹੈਗੀਆਂ ਅਤੇ ਉਹ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਸਸਤੇ ਚੀਜ਼ 'ਚ ਨਾ ਜਾਣ, ਵੀ ਜੇ ਕੋਈ ਸਪੋਜ਼ ਦੈਟ ਮਾਰਕੀਟ 'ਚ ਕੋਈ ਵਧੀਆ ਬਿਲਟਅਪ ਚੀਜ਼ ਮਿਲਦੀ ਹੈ ਉਹਦਾ ਰੇਟ ਸਪੋਜ਼ ਦੈਟ ਫੋਰ ਐਗਜ਼ਾਮਪਲ 25 ਲੱਖ ਹੈ ਅਤੇ ਤੁਹਾਨੂੰ ਕੋਈ ਹਜੇ ਅੰਡਰ ਕੰਸਟਰਕਸ਼ਨ ਜਿਹੜੀ ਹੈਗੀ ਹੈ ਚੀਜ਼ ਉਹ ਤੁਹਾਨੂੰ ਘੱਟ ਰੇਟ 20 ਲੱਖ 'ਚ ਜਾਂ 22 ਲੱਖ 'ਚ ਮਿਲਦੀ ਹੋਵੇ, ਤੁਸੀਂ 2-3 ਲੱਖ ਦਾ ਲਾਲਚ ਨਾ ਕਰੀਏ। ਅਤੇ ਮੇਰੀ ਸੁਜੈਸ਼ਨ ਇਹ ਹੋਊਗੀ ਜੇ ਕਿਸੇ ਨੇ ਪ੍ਰੋਪਰਟੀ 'ਚ ਵੀ ਜਾਣਾ ਹੈ ਤਾਂ ਮੋਸਟਲੀ ਜੇ ਫਲੈਟਸ ਲੈਣੇ ਹੈ ਤਾਂ ਉਹ ਰੈਡੀ ਟੂ ਮੂਵ ਹੋਣ, ਜੇ ਦੂਜੀਆਂ ਪ੍ਰੋਪਰਟੀਜ਼ ਹੋਣ ਤਾਂ ਘੱਟ ਤੋਂ ਘੱਟ ਉਹ ਨਕਸ਼ੇ ਸਾਰੇ ਅਪਰੂਵ ਹੋਣ, ਉਹ ਸਾਰੇ ਚੈੱਕ ਉਹਨਾਂ ਨੂੰ ਕਰਨੇ ਚਾਹੀਦੇ, ਐਨ ਓ ਸੀ ਵਗੈਰਾ ਸਾਰੇ ਬਿਲਡਰ ਨੂੰ ਮਿਲੀਆਂ ਹੋਈਆਂ ਹੋਣ। ਅੱਜ ਕੱਲ੍ਹ ਤਾਂ ਵੈਸੇ ਵੀ ਸਰਕਾਰ ਨੇ ਰੇਰਾ ਐਕਟ ਜਿਹੜਾ ਲਾਗੂ ਹੋ ਚੁੱਕਿਆ, ਪ੍ਰੋਜੈਕਟ ਹੀ ਜਿਹੜੇ ਨਵੇਂ ਪ੍ਰੋਜੈਕਟ ਉਹ ਅਪਰੂਵ ਹੋ ਰਹੇ ਨੇ ਜੇ ਬਿਲਡਰ 'ਚ ਕਪੈਸਿਟੀ ਹੈਗੀ ਹੈ। ਬਟ ਪੁਰਾਣੇ ਪ੍ਰੋਜੈਕਟ ਵੀ ਅਜੇ ਬਹੁਤ ਪੈਂਡਿੰਗ ਨੇ, ਨੰਬਰ ਆਫ ਐਸੇ ਬਿਲਡਰਸ ਹੈਗੇ ਨੇ ਕਿ ਜਿਹੜੇ ਕਿ ਲੋਕਾਂ ਨਾਲ ਇੱਦਾਂ ਹੀ ਮੋਸਟਲੀ NRIs ਨਾਲ ਫਰੋਡ ਕਾਫੀ ਹੁੰਦੇ ਨੇ। ਕਈ ਵਾਰ ਤਾਂ ਇਹ ਹੁੰਦਾ ਕਿ NRI ਆਪਣਾ ਉੱਥੋਂ ਇੱਥੇ ਆਉਂਦਾ ਕੁਛ ਟਾਈਮ ਵਾਸਤੇ ਆਪਣੀ ਲੌਂਗ ਟਰਮ ਇਨਵੈਸਟਮੈਂਟ ਵਾਸਤੇ ਪ੍ਰੋਪਰਟੀ 'ਚ ਇਨਵੈਸਟ ਕਰ ਦਿੰਦਾ ਹੈ, ਅਤੇ ਜਦੋਂ 2-3 ਸਾਲ ਬਾਅਦ 4 ਸਾਲ ਬਾਅਦ ਪੋਜੈਸ਼ਨ ਲੈਣਾ ਹੁੰਦਾ ਹੈ ਤਾਂ ਉਹਨਾਂ ਨੂੰ ਸਾਰੀ ਪੇਮੈਂਟਾਂ ਕਰਨ ਤੋਂ ਬਾਅਦ ਵੀ ਰਜਿਸਟਰੀਆਂ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਟਾਈਮਲੀ ਇਹ ਨਹੀਂ ਪਤਾ ਲੱਗਦਾ ਕਿ ਕਈ ਪ੍ਰੋਪਰਟੀ ਬਿਲਡਰ ਜਿਹੜੇ ਹੈਗੇ ਨੇ ਉਹਨਾਂ ਕੋਲ ਤਾਂ ਲੋਕੇਸ਼ਨ ਹੀ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਕਿਹੜੇ ਲੋਕੇਸ਼ਨ 'ਤੇ ਸ਼ੋਰੂਮ ਹੈਗਾ ਜਾਂ ਪਲੋਟ ਹੈਗਾ। ਜੀ ਸਰ, ਕਈ ਵਾਰੀ NRIs ਜਿਹੜੇ ਨੇ ਉੱਥੋਂ ਸਪੈਸ਼ਲੀ ਆਉਂਦੇ ਨੇ ਇੱਥੇ ਔਰ ਪੰਜਾਬ ਦੇ ਵਿੱਚ ਆ ਕੇ ਜਿਹੜੀਆਂ ਉਹਨਾਂ ਨੇ ਪ੍ਰੋਪਰਟੀਜ਼ ਖਰੀਦੀਆਂ ਹੁੰਦੀਆਂ ਨੇ ਉਹ ਸੋਚਦੇ ਨੇ ਕਿ ਅਸੀਂ ਚਲੋ ਅੱਜ ਆਪਣੀ ਪ੍ਰੋਪਰਟੀ ਦੇਖਣ ਜਾਂਦੇ ਹਾਂ, ਪਰ ਜਦੋਂ ਉਹ ਦੇਖਣ ਜਾਂਦੇ ਨੇ ਤਾਂ ਉਸ ਜਗ੍ਹਾ ਦੇ ਉੱਤੇ ਉਹਨਾਂ ਦੇ ਨਾਮ ਦੀ ਕੋਈ ਪ੍ਰੋਪਰਟੀ ਹੀ ਨਹੀਂ ਹੁੰਦੀ ਹੈ। ਸੋ ਇਸ ਦੇ ਬਾਰੇ ਵੀ ਥੋੜ੍ਹਾ ਡਿਟੇਲ ਦੇ ਵਿੱਚ ਦੱਸੋ ਤਾਂ ਕਿ ਜਿਹੜੇ ਬਿਲਡਰਸ ਨੇ ਉਹਨਾਂ ਤੋਂ ਕਿਸ ਤਰੀਕੇ ਨਾਲ ਬਚਿਆ ਜਾ ਸਕੇ, ਬਿਕੋਜ਼ ਓਬਵੀਅਸਲੀ ਔਨਲਾਈਨ ਤਾਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ NRI ਉਹ ਫਸ ਜਾਂਦਾ ਹੈ ਇਹੋ ਜਿਹੇ ਬਿਲਡਰਸ ਦੇ ਤਰੀਕਿਆਂ ਦੇ ਵਿੱਚ ਕਿ ਉਹ ਕੋਸ਼ਿਸ਼ ਕਰਦੇ ਨੇ ਬਚਣ ਦੀ ਪਰ ਬਚਿਆ ਨਹੀਂ ਜਾਂਦਾ। ਇਸ ਦਾ ਕੀ ਸਾਡੇ ਕੋਲ ਸੋਲੂਸ਼ਨ ਹੈਗਾ ਕਿ ਕਿਸ ਤਰੀਕੇ ਨਾਲ ਬਚ ਸਕਦੇ ਹਾਂ? ਦੇਖੋ, ਕੁਝ ਬਿਲਡਰਸ ਐਸੇ ਹੈਗੇ ਨੇ ਕਿ ਜਿਹੜੇ ਕਿ ਇੱਕ ਇੱਕ ਪਲਾਟ ਨੂੰ 3-3, 4-4 ਵਾਰ ਸੇਲ ਕਰਦੇ ਆ, ਸੇਲ ਕਰਦੇ ਬਿਲਕੁਲ, ਤੇ ਉਹ ਕਿ ਉਹ ਰੀਸ਼ਫਲਿੰਗ ਪਲਾਟਸ ਦੀ ਕਰਦੇ ਰਹਿੰਦੇ। ਤੁਸੀਂ ਬੈਟਰ ਲੋਕੇਸ਼ਨ ਤੇ ਜਦੋਂ ਤੁਸੀਂ ਫਿਜ਼ੀਕਲੀ ਆਉਂਦੇ ਹੋ ਉਹ ਤੁਹਾਨੂੰ ਦਿਖਾਉਂਦੇ ਵੀ ਤੁਸੀਂ ਆ ਬੈਟਰ ਲੋਕੇਸ਼ਨ ਤੇ ਤੁਹਾਡਾ ਪਲਾਟ ਹੈਗਾ, ਤੁਸੀਂ ਉਹਨੂੰ ਪਰਚੇਸ ਕਰ ਲਓ। ਤੇ NRIs ਮੋਸਟਲੀ ਜਿਹੜੇ ਹੈ ਉਹ ਤਕਰੀਬਨ ਹੁੰਦਾ ਕਿ ਸਾਰੀ ਪੇਮੈਂਟ ਕਰ ਹੀ ਦਿੰਦੇ ਆ, ਅਤੇ ਜਾਂ ਫਿਰ ਜੇ ਇੰਸਟਾਲਮੈਂਟ 'ਚ ਕਰਦੇ ਆ ਵੀ ਉਹ ਕਹਿੰਦੇ 3 ਸਾਲ ਦੀ ਇੰਸਟਾਲਮੈਂਟ ਬਣਾ ਲਓ, 4 ਸਾਲ ਦੀ ਬਣਾ ਲਓ, ਜਦੋਂ ਇੰਸਟਾਲਮੈਂਟ 'ਚ ਪੇਮੈਂਟ ਕਰ ਵੀ ਦਿੰਦੇ ਆ ਅਤੇ ਜਦੋਂ ਫਿਜ਼ੀਕਲ ਪੋਜੈਸ਼ਨ ਦੀ ਗੱਲ ਆਉਂਦੀ ਹੈ ਅਤੇ ਜਾਂ ਤਾਂ ਉਹਨਾਂ ਨੂੰ ਪਲਾਟ ਉੱਥੇ ਨਹੀਂ ਮਿਲਦਾ ਅਤੇ ਜਾਂ ਦਿਖਾਇਆ ਹੋਰ ਜਾਂਦਾ ਹੈ ਅਤੇ ਦਿਆ ਹੋਰ ਜਾਂਦਾ ਹੈ। ਅਤੇ ਤੀਸਰੀ ਸਭ ਤੋਂ ਬੜੀ ਇੱਕ ਜਿਹੜੀ ਦੁਖਦ ਗੱਲ ਇਹ ਹੈ, ਕਈ ਵਾਰ ਤਾਂ ਕਈ ਬਿਲਡਰਸ ਤਾਂ ਆਉਂਦੇ ਕਿ ਜ਼ਿਆਦਾ NRIs ਨਾਲ ਫਰੋਡ ਕਰਦੇ ਹੈ, ਕਿ ਉਹ ਕੀ ਕਰਦੇ ਨੇ ਕਿ ਉਹ ਤੁਹਾਨੂੰ ਕਹਿ ਦਿੰਦੇ ਕਿ ਖਫਰਾ ਨੰਬਰ ਪ੍ਰੋਪਰ ਦੇ ਕੇ ਉਹਦੀ ਰਜਿਸਟਰੀ ਕਰਾ ਦਿੰਦੇ ਹੈ। ਸੋ ਮੇਰੀ NRI ਜਿਹੜੇ ਸਾਡੇ ਵੀਰ ਭੈਣ ਨੇ ਉਹਨਾਂ ਨੂੰ ਸਲਾਹ ਹੋਏਗੀ ਕਿ ਹਮੇਸ਼ਾ ਜਦੋਂ ਵੀ ਤੁਹਾਨੂੰ ਇੱਥੇ ਬਿਲਡਰ ਕੋਈ ਰੋ ਪਲੋਟ ਦੀ ਕੋਈ ਰਜਿਸਟਰੀ ਕਰਾਏ ਤਾਂ ਤੁਸੀਂ ਸਪੈਸੀਫਿਕ ਪਲੋਟ ਨੰਬਰ ਤਾਂ ਤੁਹਾਨੂੰ ਦਿੰਦੇ ਹਾਂ, ਤੁਹਾਨੂੰ ਲੱਗਦਾ ਕਿ ਸਾਨੂੰ ਪਲੋਟ ਨੰਬਰ ਮਿਲ ਗਿਆ ਠੀਕ ਹੈ, ਪਰ ਪਲੋਟ ਨੰਬਰਾਂ 'ਚ ਵੀ ABC ਲਾ ਕੇ ਉਹਨੂੰ ਰੀਸ਼ਫਲ ਕਰ ਦਿੰਦੇ ਹੈ। ਅਤੇ ਜ਼ਰੂਰ ਇਹ ਜ਼ਰੂਰ ਕਰਿਓ ਕਿ ਬਿਲਡਰ ਕਈ ਵਾਰੀ ਇਗਨੋਰ ਵੀ ਕਰਦੇ ਆ, ਤੁਸੀਂ ਉਹਨਾਂ ਦਾ ਰਾਈਟ 'ਚ ਕੌਣ ਹੈ, ਲੈਫਟ 'ਚ ਕੌਣ ਹੈ, ਬੈਕ 'ਚ ਕੌਣ ਹੈ, ਫਰੰਟ 'ਚ ਕੌਣ ਹੈ, ਕਿਹਨੂੰ ਉਹ ਪਲੋਟ ਫੇਲ ਹੋਏ ਹੋਏ ਨੇ ਖੱਬੇ ਸੱਜੇ ਵਾਲਿਆਂ ਨੂੰ, ਉਹ ਨਾਮ ਜ਼ਰੂਰ ਤੁਸੀਂ ਰਜਿਸਟਰੀ 'ਚ ਲਿਖਾਇਓ। ਮੋਸਟਲੀ ਬਿਲਡਰ ਇਹਨੂੰ ਅਵੋਇਡ ਕਰਦੇ ਨੇ ਕਿਉਂਕਿ ਉਹਨਾਂ ਨੇ ਆਪਣੀ ਸ਼ਰਾਰਤ ਕਰਨੀ ਹੁੰਦੀ ਹੈ। ਤਾਂ ਮੇਰੀ ਸੁਜੈਸ਼ਨ ਇਹ ਹੋਊਗੀ ਤੁਸੀਂ ਐਟਲੀਸਟ ਸਾਈਡਾਂ ਜ਼ਰੂਰ ਆਪਣੇ ਰਜਿਸਟਰੀਆਂ 'ਚ ਮੈਂਸ਼ਨ ਕਰਵਾਇਓ, ਨਹੀਂ ਕਈ ਵਾਰ ਤਾਂ ਇਹ ਵੀ ਹੁੰਦਾ ਕਿ ਇੱਧਰ ਖਰੜ ਸਾਈਡ ਕਈ ਐਸੇ ਬਿਲਡਰ ਨੇ ਕਿ ਤੁਹਾਡੀ ਰਜਿਸਟਰੀਆਂ ਹੋਣ ਤੋਂ ਬਾਅਦ ਵੀ ਤੁਹਾਨੂੰ ਲੋਕੇਸ਼ਨ 'ਤੇ ਲੋਕੇਸ਼ਨ ਲੱਭਦੇ ਕਿ ਤੁਹਾਡੇ ਪਲੋਟ ਕਿੱਥੇ ਨੇ ਜਾਂ ਤੁਹਾਡੇ ਸ਼ੋਰੂਮ ਕਿੱਥੇ ਕੱਟੇ ਹੋਏ ਨੇ। ਹਾਂਜੀ ਬਿਲਕੁਲ ਜੀ, ਤੁਸੀਂ ਵੀ ਕੋਈ ਵੀ ਕਾਨੂੰਨੀ ਜਿਹੜੀ ਸਲਾਹ ਹੈਗੀ ਉਹ ਲੈਣ ਵਾਸਤੇ ਤੁਸੀਂ ਸਤਬੀਰ ਸਿੰਘ ਵਾਲੀਆ ਜੀ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਕੇਸ ਹੈ ਵੀ ਜਾਂ ਤੁਸੀਂ ਚਾਹੁੰਦੇ ਵੀ ਹੋ ਕਿ ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਸਾਡੇ ਤੱਕ ਪਹੁੰਚਾਇਆ ਜਾਵੇ ਤਾਂ info@justbroadcasting.com ਦੇ ਉੱਤੇ ਤੁਸੀਂ ਆਪਣੇ ਜਿਹੜੇ ਵੀ ਪੇਪਰਸ ਨੇ ਜਾਂ ਤੁਹਾਡਾ ਜੋ ਵੀ ਪੇਜ ਕਾਰਵਾਈ ਹੋਈ ਹੋਈ ਹੈ, ਤੁਸੀਂ ਕਾਗਜ਼ੀ ਕਾਰਵਾਈ ਹੈ ਉਹ ਸਾਰੀ ਜਿਹੜੀ ਹੈ ਤੁਸੀਂ ਉਹ ਸਾਨੂੰ ਭੇਜ ਸਕਦੇ ਹੋ ਤਾਂ ਕਿ ਅਸੀਂ ਸਤਬੀਰ ਸਿੰਘ ਵਾਲੀਆ ਜੀ ਦੇ ਨਾਲ ਡਿਸਕਸ ਕਰਕੇ ਉਸ ਦੇ ਬਾਰੇ ਤੁਹਾਨੂੰ ਦੱਸ ਸਕੀਏ। ਸੋ ਜੀ ਇੱਕ ਛੋਟੀ ਜਿਹੀ ਬ੍ਰੇਕ ਹੈ, ਬ੍ਰੇਕ ਤੋਂ ਬਾਅਦ ਇਸ ਤਰੀਕੇ ਨਾਲ ਹੀ ਸਾਡੀ ਜਿਹੜੀ ਗੱਲਬਾਤ ਹੈ ਅੱਗੇ ਵਧੇਗੀ। ਕਾਲ ਤੁਸੀਂ ਜ਼ਰੂਰ ਕਰਨਾ ਹੈ, ਕੋਈ ਵੀ ਕਾਨੂੰਨੀ ਸੰਬੰਧੀ ਕੋਈ ਵੀ ਗੱਲ ਜਿਹੜੀ ਹੈ ਪੁੱਛਣੀ ਹੋਵੇ ਤੁਸੀਂ ਪੁੱਛ ਸਕਦੇ ਹੋ। ਸੋ ਮਿਲਦੇ ਹਾਂ ਆਫਟਰ ਅ ਸ਼ਾਰਟ ਬ੍ਰੇਕ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ, ਅਤੇ ਮੇਰੇ ਨਾਲ ਨੇ ਅਟਰਨੀ ਸਤਬੀਰ ਸਿੰਘ ਵਾਲੀਆ ਜੀ, ਜੋ ਕਿ ਅੱਜ ਅਸੀਂ ਗੱਲ ਕਰ ਰਹੇ ਹਾਂ ਪ੍ਰੋਪਰਟੀ ਦੇ ਬਾਰੇ ਕਿ ਜੇਕਰ ਤੁਹਾਡੀ ਪ੍ਰੋਪਰਟੀ ਨੂੰ ਲੈ ਕੇ ਕੋਈ ਵੀ ਦਿੱਕਤ ਪਰੇਸ਼ਾਨੀ ਤੁਹਾਨੂੰ ਹੋਈ ਹੋਵੇ ਤਾਂ ਤੁਸੀਂ ਡਿਸਕਸ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕੇਸ ਕੀਤਾ ਹੋਵੇ ਜਾਂ ਤੁਹਾਡੇ ਕੋਲ
ਵਾਲੀ ਹਾਂ ਉਹ ਬਹੁਤ ਹੀ ਕਹਿ ਸਕਦੇ ਹਾਂ ਇੰਟਰਸਟਿੰਗ ਵੀ ਹੈ ਔਰ ਬਹੁਤ ਜ਼ਿਆਦਾ ਪੁੱਛਿਆ ਵੀ ਜਾਂਦਾ ਹੈ ਕਿ ਜਿਸ ਤਰ੍ਹਾਂ NRIs ਨੇ ਉਹਨਾਂ ਨੇ ਕੁਛ ਕਹਿ ਸਕਦੇ ਕਿ ਅਮਾਊਂਟ ਜਿਹੜੀ ਹੈਗੀ ਉਹ ਇਨਵੈਸਟ ਕਰਨੀ ਆ ਜਾਂ ਕੁਛ ਪੈਸੇ ਜਿਹੜੇ ਨੇ ਉਹ ਭੇਜਦੇ ਨੇ ਇੱਥੇ ਇੰਡੀਆ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਕੋਲ ਅਤੇ ਉਹ ਕਹਿੰਦੇ ਨੇ ਕਿ ਸਾਡੇ ਨਾਮ ਦੀ ਜਿਹੜੀ ਹੈਗੀ ਪ੍ਰੋਪਰਟੀ ਲੈ ਲਓ ਯਾਨੀ ਕਿ ਉਹ ਕਹਿੰਦੇ ਨੇ ਕਿ ਅਸੀਂ ਪੈਸੇ ਇਨਵੈਸਟ ਕਰਨੇ ਨੇ ਸਾਡੇ ਨਾਮ ਦੀ ਪ੍ਰੋਪਰਟੀ ਲੈ ਲਓ ਲੇਕਿਨ ਰਿਸ਼ਤੇਦਾਰ ਉਹ ਆਪਣੇ ਨਾਮ ਦੇ ਉੱਤੇ ਉਹ ਪ੍ਰੋਪਰਟੀ ਰੱਖ ਲੈਂਦੇ ਨੇ ਇਸ ਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿਉਂਕਿ ਬਹੁਤ ਸਾਰੇ ਸਾਡੇ ਵਿਊਅਰਸ ਨੇ ਜਿਨ੍ਹਾਂ ਦੇ ਨਾਲ ਇਹ ਚੀਜ਼ਾਂ ਹੋ ਚੁੱਕੀਆਂ ਨੇ ਕਿ ਉਹਨਾਂ ਨੇ ਪੈਸੇ ਭੇਜੇ ਨੇ ਲੇਕਿਨ ਉਹਨਾਂ ਨੇ ਪ੍ਰੋਪਰਟੀ ਉਹਨਾਂ ਦੇ ਨਾਂ ਦੀ ਨਹੀਂ ਖਰੀਦੀ ਆਪਣੇ ਨਾਮ ਦੀ ਖਰੀਦ ਲਿੱਤੀ ਇਸ 'ਤੇ ਕੀ ਕਹਿਣਾ ਚਾਹੋਗੇ ਦੇਖੋ ਸਭ ਤੋਂ ਪਹਿਲਾਂ ਤਾਂ ਜਿਹੜਾ ਤੁਹਾਡਾ ਫਸਟ ਕੁਐਸਚਨ ਸੀਗਾ ਕਿ ਤੁਸੀਂ ਅਮਾਊਂਟ ਇਨਵੈਸਟ ਕਰਦੇ ਹੋ ਅਤੇ ਅਮਾਊਂਟ ਇਨਵੈਸਟਮੈਂਟ ਵਾਸਤੇ ਹਮੇਸ਼ਾ ਇਹ ਧਿਆਨ ਰੱਖਣ ਦੀ ਜ਼ਰੂਰਤ ਹੈਗੀ ਆ ਵੀ ਸਪੋਜ਼ ਦੈਟ ਵੀ ਏ ਨੇ ਬੀ ਨੂੰ ਅਮਾਊਂਟ ਟ੍ਰਾਂਸਫਰ ਕੀਤਾ ਅਤੇ ਉਹਦੇ ਨਾਲ ਇੱਕ ਐਗਰੀਮੈਂਟ ਕਰਨਾ ਬੜਾ ਜ਼ਰੂਰੀ ਹੈ ਕਿ ਉਹ ਕਿੰਨੇ ਟਾਈਮ ਵਾਸਤੇ ਤੁਹਾਡੇ ਤੋਂ ਅਮਾਊਂਟ ਉਹ ਲੈ ਰਿਹਾ ਅਤੇ ਕਿੰਨੇ ਟਾਈਮ ਬਾਅਦ ਵਾਪਸ ਕਰੇਗਾ ਉਹ ਐਗਰੀਮੈਂਟ ਜ਼ਰੂਰੀ ਹੈ ਤੁਸੀਂ ਕਿਸੇ ਨਾਲ ਇਨਵੈਸਟਮੈਂਟ ਕਰਦੇ ਹੋ ਤਾਂ ਇਨਵੈਸਟਮੈਂਟ 'ਚ ਵੀ ਉਸ ਅਮਾਊਂਟ ਦਾ ਤੁਹਾਡੇ ਨਾਲ ਇੱਕ ਐਗਰੀਮੈਂਟ ਹੋਣਾ ਬੜਾ ਜ਼ਰੂਰੀ ਹੈ ਕਿਉਂਕਿ ਜੇ ਐਗਰੀਮੈਂਟ ਹੋਏਗਾ ਜੇ ਕੱਲ੍ਹ ਨੂੰ ਆਪਾਂ ਰਿਕਵਰੀ ਸੂਟ ਵਾਸਤੇ ਵੀ ਅਮਾਊਂਟ ਦੀ ਰਿਕਵਰੀ ਵਾਸਤੇ ਵੀ ਇਨਕੇਸ ਉਹ ਬੰਦਾ ਬੇਈਮਾਨ ਹੋ ਜਾਂਦਾ ਹੈ ਅਤੇ ਉਹ ਜੇ ਆਪਾਂ ਪਾਉਣਾ ਵੀ ਹੋਏਗਾ ਤਾਂ ਸਾਡੇ ਕੋਲ ਇੱਕ ਰਿਟਨ ਡਾਕੂਮੈਂਟ ਹੋਣਾ ਬੜੀ ਜ਼ਰੂਰੀ ਹੁੰਦਾ ਹੈ ਅਤੇ ਅਮਾਊਂਟ ਆਲਮੋਸਟ ਜਿਹੜਾ ਹੈਗਾ ਉਹ ਨੰਬਰ ਇੱਕ 'ਚ ਸਾਨੂੰ ਟ੍ਰਾਂਸਫਰ ਕਰਨਾ ਚਾਹੀਦਾ ਕੈਸ਼ ਟ੍ਰਾਂਜੈਕਸ਼ਨ ਬਹੁਤ ਘੱਟ ਕਰਨੀ ਚਾਹੀਦੀ ਕਿਉਂਕਿ ਕੈਸ਼ ਟ੍ਰਾਂਜੈਕਸ਼ਨ ਦੀ ਕੋਈ ਰਸੀਦ ਨਹੀਂ ਹੁੰਦੀ ਜੇ ਹੁੰਦੀ ਵੀ ਹੈ ਤਾਂ ਫਿਰ ਉਹ NRIs ਵਾਸਤੇ ਬੜਾ ਡਿਫੀਕਲਟ ਹੋ ਜਾਂਦਾ ਉਹ ਰਿਕਵਰ ਕਰਨ ਵਾਸਤੇ ਅਤੇ ਉਹਦੇ ਵਾਸਤੇ ਐਗਰੀਮੈਂਟ 'ਚ ਫਿਰ ਐਟਲੀਸਟ ਹੁੰਦਾ ਹੈ ਕਿ ਵੀ ਕਿੰਨੇ ਟਾਈਮ ਵਾਸਤੇ ਉਹ ਬੰਦਾ ਤੁਹਾਡੇ ਤੋਂ ਪੈਸੇ ਜਿਹੜਾ ਹੈਗਾ ਉਹ ਉਧਾਰ ਲੈ ਰਿਹਾ ਅਤੇ ਇਹ ਬੜਾ ਜ਼ਰੂਰੀ ਹੈ ਕਿਉਂਕਿ ਇੱਕ ਰਿਕਵਰੀ ਸੂਟ 'ਚ ਟਾਈਮ ਦੀ ਲਿਮਿਟੇਸ਼ਨ ਹੁੰਦੀ ਹੈ 3 ਸਾਲ ਦਾ ਟਾਈਮ ਹੁੰਦਾ ਰਿਕਵਰੀ ਸੂਟ ਦਾ ਅਤੇ ਸਪੋਜ਼ ਕਰੋ ਵੀ 2020 ਦਸੰਬਰ ਤੱਕ ਕਿਸੇ ਨੇ ਤੁਹਾਡੇ ਤੋਂ ਪੈਸਾ ਉਧਾਰਾ ਲਿੱਤਾ ਅਤੇ ਉਹਨੇ ਕਿਹਾ ਵੀ ਦਸੰਬਰ 2020 ਨੂੰ ਮੈਂ ਪੈਸਾ ਵਾਪਸ ਕਰੂੰਗਾ ਅਤੇ ਦਸੰਬਰ 2020 ਤੋਂ ਤੁਹਾਡੇ ਉਹ ਐਗਰੀਮੈਂਟ ਦੀ ਮਿਆਦ ਸ਼ੁਰੂ ਹੋ ਜਾਂਦੀ ਹੈ ਅਤੇ ਉਹ 3 ਸਾਲ ਤੁਹਾਡਾ ਰਿਕਵਰੀ ਪੀਰੀਅਡ ਹੁੰਦਾ ਜੇ ਉਹ ਨਹੀਂ ਵਾਪਸ ਕਰਦਾ ਵਿਦਇਨ 3 ਈਅਰ ਤੁਸੀਂ ਕੇਸ ਫਾਈਲ ਕਰਕੇ ਉਸ ਤੋਂ ਰਿਕਵਰੀ ਕਰ ਸਕਦੇ ਹੋ ਅਤੇ ਇੱਕ ਵੈਲਿਡ ਡਾਕੂਮੈਂਟ ਤੁਹਾਡਾ ਉਹ ਬਣਨਾ ਜ਼ਰੂਰੀ ਹੈਗਾ ਇੱਦਾਂ ਇੱਕ ਤਰ੍ਹਾਂ ਦਾ ਉਹ ਐਗਰੀਮੈਂਟ ਦੇ ਸ਼ੇਪ ਦੇ ਵਿੱਚ ਅਤੇ ਕਈ ਵਾਰੀ ਕੋਈ ਸ਼ੇਅਰ ਟ੍ਰਾਂਸਫਰ ਹੁੰਦੇ ਹੈ ਕੋਈ ਕਹਿੰਦਾ ਮੈਂ ਤੁਹਾਡੇ ਨਾਮ 'ਤੇ ਸ਼ੇਅਰ ਪਰਚੇਜ਼ ਕਰ ਲੈਂਦਾ ਅਤੇ ਉਹਦੇ ਵਾਸਤੇ ਵੀ ਉਹ ਡੇਟ ਬੜੀ ਮੈਨਸ਼ਨ ਕਰਨੀ ਜ਼ਰੂਰੀ ਹੁੰਦੀ ਹੈ ਸਪੈਸੀਫਿਕ ਡੇਟ ਬੜੀ ਜ਼ਰੂਰੀ ਹੁੰਦੀ ਹੈ ਕਿ ਡੇਟ ਅੱਛਾ ਦੂਜੀ ਸਭ ਤੋਂ ਇੰਪੋਰਟੈਂਟ ਗੱਲ ਇਹ ਹੁੰਦੀ ਹੈ ਕਿ ਤੁਸੀਂ ਉਹਨੂੰ ਐਗਰੀਮੈਂਟ ਨੂੰ ਰਜਿਸਟਰਡ ਜ਼ਰੂਰ ਕਰਾਓ ਕਿਉਂਕਿ ਐਗਰੀਮੈਂਟ ਰਜਿਸਟਰ ਕਰਾਉਣ ਨਾਲ ਤੁਹਾਡਾ ਬੈਨੀਫਿਟ ਇਹ ਹੁੰਦਾ ਕਿ ਤੁਹਾਡੇ ਕੋਲ ਇੱਕ ਸਰਕਾਰੀ ਗਵਾਹ ਬਣ ਜਾਂਦਾ ਹੈ ਜਿਹਦੇ ਅੰਡਰ ਰਜਿਸਟਰ ਹੋਇਆ ਹੁੰਦਾ ਹੈ ਉਹਦੇ ਰਜਿਸਟਰ ਤੁਹਾਡੇ ਫਾਈਨ ਹੁੰਦੇ ਆ ਦੂਜੀ ਪਾਰਟੀ ਦੇ ਫਾਈਨ ਹੁੰਦੇ ਆ ਅਤੇ ਇੱਕ ਤੁਹਾਡਾ ਉਹ ਇੰਡੀਪੈਂਡੈਂਟ ਵਿਟਨੈਸ ਜਿਹੜਾ ਹੈਗਾ ਕੋਰਟ 'ਚ ਬਣ ਜਾਂਦਾ ਕੱਲ੍ਹ ਨੂੰ ਕੋਈ ਸਪੋਜ਼ ਕਰੇ ਮੁੱਕਰੇ ਕਿ ਮੈਂ ਫਾਈਨ ਮੇਰੇ ਫਾਈਨ ਨਹੀਂ ਹੈਗੇ ਤਾਂ ਤੁਹਾਨੂੰ ਉਹ ਪ੍ਰੂਫ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਉਹ ਇੰਡੀਪੈਂਡੈਂਟ ਵਿਟਨੈਸ ਤੁਹਾਡਾ ਜਿਹੜਾ ਹੁੰਦਾ ਹੈ ਉਹ ਤੁਹਾਡਾ ਇੱਕ ਤਰ੍ਹਾਂ 'ਤੇ ਉਹ ਤੁਹਾਨੂੰ ਸਹਿਯੋਗ ਕਰਦਾ ਤੁਹਾਡੀ ਰਿਕਵਰੀ ਵਾਸਤੇ ਅਤੇ ਦੂਜੀ ਤੁਸੀਂ ਗੱਲ ਕਰੀ ਵੀ ਜਿਹੜੀ ਅਮਾਊਂਟ ਇਨਵੈਸਟਮੈਂਟ ਦੀ ਅਤੇ ਵੀ ਕੋਈ ਇੱਥੇ ਪੈਸੇ ਭੇਜ ਦਿੰਦੇ ਅਤੇ ਪੈਸੇ ਭੇਜ ਕਈ ਵਾਰੀ ਕਿ ਉਹਨਾਂ ਦੇ ਜਿਹੜੇ ਰਿਲੇਟਿਵ ਜਾਂ ਕੋਈ ਹੋਰ ਹੈਗੇ ਉਹ ਆਪਣੇ ਨਾਂ 'ਤੇ ਪ੍ਰੋਪਰਟੀ ਲੈ ਲੈਂਦੇ ਆ ਦੇਖੋ ਉਹਦੇ ਵਾਸਤੇ ਉਹੀ ਚੀਜ਼ਾਂ ਹੈਗੀਆਂ ਕਿਉਂਕਿ ਤੁਸੀਂ ਜਿਹੜਾ ਅਮਾਊਂਟ ਟ੍ਰਾਂਜੈਕਸ਼ਨ ਕਰਦੇ ਹੋ ਉਹ ਨੰਬਰ ਇੱਕ ਟ੍ਰਾਂਜੈਕਸ਼ਨ ਕਰਦੇ ਹੋ ਵਾਈ ਟ੍ਰਾਂਜੈਕਸ਼ਨ ਕਰਦੇ ਹੋ ਅਤੇ ਉਹਦੇ ਵਾਸਤੇ ਜੇ ਸਪੋਜ਼ ਕਰੋ ਕੋਈ ਤੁਹਾਡੇ ਪੈਸੇ ਦੀ ਆਪਣੇ ਨਾਂ 'ਤੇ ਪ੍ਰੋਪਰਟੀ ਖਰੀਦ ਲੈਂਦਾ ਹੈ ਤਾਂ ਫਿਰ ਉਹਦੇ ਵਾਸਤੇ ਇੱਕ ਤਾਂ ਰਿਕਵਰੀ ਦਾ ਰਸਤਾ ਹੈਗਾ ਦੂਜਾ ਤੁਸੀਂ ਪੁਲਿਸ ਕੰਪਲੇਂਟ ਵੀ ਕਰ ਸਕਦੇ ਹੋ ਕਿ ਅਸੀਂ ਅਸੀਂ ਪੈਸੇ ਦਿੱਤੇ ਸੀਗੇ ਜਿਹੜੇ ਇਹ ਫਲਾਣੀ ਚੀਜ਼ ਦੀ ਇਨਵੈਸਟਮੈਂਟ ਵਾਸਤੇ ਦਿੱਤੇ ਸੀਗੇ ਕਿਉਂਕਿ ਉਸ 'ਚ ਇੱਕ ਚੀਜ਼ ਦਾ ਵੀ ਧਿਆਨ ਜ਼ਰੂਰ ਰੱਖਿਓ ਕਿ ਹਰੇਕ ਪ੍ਰੋਪਰਟੀ ਜਦ ਤੁਸੀਂ ਪਰਚੇਜ਼ ਕਰਦੇ ਹੋ ਆਪਣੇ ਸਪੋਜ਼ ਕਰੋ ਕਿ ਰਿਲੇਟਿਵ ਨੂੰ ਪੈਸੇ ਦਿੰਦੇ ਹੋ ਕਿ ਪ੍ਰੋਪਰਟੀ ਪਰਚੇਜ਼ ਕਰ ਲਓ ਉਹ ਤੁਸੀਂ ਹਮੇਸ਼ਾ ਡਾਇਰੈਕਟ ਪਰਚੇਜ਼ ਨਹੀਂ ਹੁੰਦੀ ਉਹ ਇੱਕ ਸ਼ੇਪ ਆਫ ਪਹਿਲਾਂ ਬਿਆਨਾ ਹੁੰਦਾ ਇੱਕ ਬਿਆਨਾ ਜਿਹੜਾ ਹੁੰਦਾ ਇੱਕ ਐਗਰੀਮੈਂਟ ਹੁੰਦਾ ਉਹ ਵੀ ਜਿਹੜਾ ਰਜਿਸਟਰੀ ਵਾਸਤੇ ਹੁੰਦਾ ਅਤੇ ਤੁਸੀਂ ਐਟਲੀਸਟ ਉਹ ਐਗਰੀਮੈਂਟ ਜਿਹੜਾ ਹੁੰਦਾ ਉਹ ਆਪਣੇ ਨਾਂ 'ਤੇ ਸਕਿਓਰ ਕਰਨ ਵਾਸਤੇ ਉਹ ਤੁਹਾਡੇ ਨਾਂ 'ਤੇ ਹੋਣਾ ਚਾਹੀਦਾ ਅਤੇ ਤੁਹਾਨੂੰ ਉਹਦੀ ਕਾਪੀ ਮਿਲਣੀ ਚਾਹੀਦੀ ਤਾਂ ਕਿ ਐਟਲੀਸਟ ਕੱਲ੍ਹ ਜੇ ਕੋਈ ਤੁਸੀਂ ਪੈਸੇ ਦਿੱਤੇ ਹੋਏ ਉਹ ਰਜਿਸਟਰੀ ਤੁਹਾਡੇ ਨਾਂ 'ਤੇ ਤੁਹਾਡਾ ਕੋਈ ਰੈਲੇਟਿਵ ਕਰਵਾ ਜਾਂਦਾ ਹੈ ਤਾਂ ਤੁਸੀਂ ਉਹਨੂੰ ਐਜ਼ ਏ ਫਰੋਡ ਕੇਸ 'ਚ ਜੇ ਪੁਲਿਸ ਕੰਪਲੇਂਟ ਵੀ ਕਰਦੇ ਹੋ ਜਿਵੇਂ NRI ਥਾਣੇ ਬਣੇ ਹੋਏ ਆ ਤਾਂ ਤੁਹਾਡੇ ਕੋਲ ਇੱਕ ਡਾਕੂਮੈਂਟ ਹੋਏਗਾ ਪ੍ਰੂਵ ਕਰਨ ਵਾਸਤੇ ਕਿ ਪੈਸਾ ਜਿਹੜਾ ਅਸੀਂ ਆਪਣੇ ਵਾਸਤੇ ਇਨਵੈਸਟ ਕਰਨ ਵਾਸਤੇ ਦਿੱਤਾ ਸੀਗਾ ਬਟ ਸਾਡੇ ਨਾਲ ਫਰੋਡ ਹੋਇਆ ਇਹ ਪ੍ਰੋਪਰਟੀ ਸਾਡੇ ਕੋਈ ਰੈਲੇਟਿਵ ਆ ਸਾਡਾ ਕੋਈ ਜਾਣਕਾਰ ਆਪਣੇ ਨਾਂ 'ਤੇ ਕਰਵਾ ਗਿਆ ਅਤੇ ਮੋਰਓਵਰ ਕੱਲ੍ਹ ਨੂੰ ਰਿਕਵਰੀ ਵਾਸਤੇ ਵੀ ਤੁਹਾਡੇ ਰਾਈਟਸ ਜਿਹੜੇ ਉਹ ਜ਼ਿਆਦਾ ਬਣ ਜਾਂਦੇ ਆ ਜੀ ਜੀ ਅੱਛਾ ਸਰ ਕਈ ਵਾਰੀ ਇੱਦਾਂ ਹੁੰਦਾ ਕਿ NRIs ਜਿਹੜੇ ਨੇ ਉਹ ਜਿਨ੍ਹਾਂ ਨੇ ਆਪਣੀ ਪ੍ਰੋਪਰਟੀ ਖਰੀਦੀ ਹੁੰਦੀ ਹੈ ਕੋਈ ਵੀ ਇੱਕ ਚੀਜ਼ 'ਚ ਜਿਸ 'ਤੇ ਇਨਵੈਸਟ ਕੀਤਾ ਹੁੰਦਾ ਉਹਨੂੰ ਸੇਲ ਕਰਨਾ ਹੋਵੇ ਪਰ ਉਹ ਇੱਥੇ ਆ ਨਹੀਂ ਸਕਦੇ ਔਰ ਉਹਨਾਂ ਨੇ ਕਰਨਾ ਵੀ ਜ਼ਰੂਰੀ ਹੈ ਸੋ ਉਸਦਾ ਕੀ ਪ੍ਰੋਸੈਸ ਹੈਗਾ ਵੀ ਦੇਖੋ ਇੱਕ ਨਾ ਜਨਰਲ ਪਾਵਰ ਅਟੋਰਨੀ ਹੁੰਦੀ ਹੈ ਅਤੇ ਦੋ ਤਰ੍ਹਾਂ ਦੀ ਅਟੋਰਨੀ ਹੁੰਦੀ ਹੈ ਇੱਕ SPA ਸਪੈਸ਼ਲ ਪਾਵਰ ਅਟੋਰਨੀ ਹੁੰਦੀ ਹੈ ਸੋ ਇਹ ਵੀ ਮੈਂ ਖੈਰ ਐਡਵਾਈਸ ਕਰਨਾ ਚਾਹੂੰਗਾ ਵਧੀਆ ਤੁਸੀਂ ਕੁਐਸਚਨ ਚੱਕ ਲਿਆ ਇਹ ਕਿ ਸਪੋਜ਼ ਕਰੋ ਸਾਡੇ NRIs ਦੀ ਇੱਥੇ ਪ੍ਰੋਪਰਟੀ ਹੈ
ਤੁਸੀਂ ਉਹ ਪ੍ਰੋਪਰਟੀ ਨੂੰ ਸੇਲ ਨਹੀਂ ਕਰ ਸਕਦੇ ਜਿਹਨੂੰ ਵੀ ਤੁਸੀਂ ਜਿਹਦੇ ਨਾਂ 'ਤੇ ਕੀਤੀ ਹੁੰਦੀ ਹੈ, ਕਿਉਂਕਿ ਉਹਦੇ ਨਾਲ ਕੀ ਹੁੰਦਾ ਫਿਰ ਉਹਦਾ ਪ੍ਰੋਪਰਟੀ ਦਾ ਰੱਖ ਰਖਾਅ, ਉਹਦਾ ਰੈਂਟ ਲੈਣ ਦਾ, ਕੋਈ ਕੇਸ ਫਾਈਲ ਕਰਨ ਦਾ, ਸਪੋਜ਼ ਕਰੋ ਉਹ ਪ੍ਰੋਪਰਟੀ ਤੁਹਾਡੇ ਰਿਸ਼ਤੇਦਾਰ ਨੇ ਅੱਗੇ ਰੈਂਟ 'ਤੇ ਦਿੱਤੀ ਹੋਈ ਹੈ, ਉਹਦਾ ਰੈਂਟ ਨਹੀਂ ਆ ਰਿਹਾ, ਅਤੇ ਜਿਵੇਂ ਜ਼ਮੀਨਾਂ ਮੋਸਟਲੀ ਠੇਕੇ 'ਤੇ ਹੁੰਦੀਆਂ, ਉਹਦਾ ਠੇਕਾ ਨਹੀਂ ਟਾਈਮਲੀ ਆ ਰਿਹਾ। ਜਿਵੇਂ ਪਿੱਛੇ ਆਪਣੇ ਸ਼ੋਅ 'ਚ ਇੱਕ ਕੁਐਸਚਨ ਆਇਆ ਸੀਗਾ, ਯੂਪੀ ਦੀ ਪ੍ਰੋਪਰਟੀ ਸੀਗੀ, ਉਹਨਾਂ ਦੇ ਬ੍ਰਦਰ ਜਿਹੜੇ ਉਹਨਾਂ ਨੇ ਠੇਕੇ ਦਿੱਤੀ ਹੋਈ ਸੀਗੀ, ਉਹ ਬੰਦੇ ਨੂੰ ਬੰਦਾ ਪੈਸੇ ਵੀ ਨਹੀਂ ਦੇ ਰਿਹਾ ਸੀਗਾ, ਅਤੇ ਉਹਨੇ ਕੇਸ ਵੀ ਫਾਈਲ ਕੀਤਾ ਹੋਇਆ ਸੀਗਾ। ਸੋ ਉਹ ਰਾਈਟ ਜਿਹੜੇ ਸਪੈਸ਼ਲ ਪਾਵਰ ਅਟੋਰਨੀ 'ਤੇ ਉਸ ਪ੍ਰੋਪਰਟੀ ਹੋਲਡਰ ਨੂੰ ਮਿਲ ਜਾਂਦੇ ਹੈ ਕਿ ਜਿਹਨੂੰ ਤੁਸੀਂ ਅੱਗੇ ਅਥੋਰਾਈਜ਼ ਕੀਤਾ ਹੁੰਦਾ ਆਪਣੀ ਪ੍ਰੋਪਰਟੀ ਟੇਕ ਕੇਅਰ ਕਰਨ ਵਾਸਤੇ। ਅਤੇ ਉਸ ਤੋਂ ਬਾਅਦ ਅਤੇ ਮੈਂ ਫਿਰ ਕਹਿੰਦਾ ਉਹਨੂੰ ਜੀ ਪੀ ਏ ਕਦੀ ਨਾ ਕਰਾਓ, ਸਪੈਸ਼ਲ ਪਾਵਰ ਅਟੋਰਨੀ ਕਰਾਓ, ਐਸ ਪੀ ਏ ਕਰਾਇਓ। ਅਤੇ ਜਨਰਲ ਪਾਵਰ ਅਟੋਰਨੀ ਦਾ ਮਤਲਬ ਕੀ ਹੁੰਦਾ ਹੈ, ਵੀ ਸਪੋਜ਼ ਦੈਟ ਤੁਸੀਂ ਆ ਨਹੀਂ ਸਕਦੇ ਅਤੇ ਤੁਹਾਡਾ ਕੋਈ ਭੈਣ ਭਰਾ ਇੱਥੇ ਹੈਗਾ, ਤੁਸੀਂ ਉਹਨਾਂ ਨੂੰ ਕਹਿ ਦਿਓ ਭਾਈ ਵੀ ਮੈਂ ਇਹ ਪ੍ਰੋਪਰਟੀ ਜਿਹੜੀ ਹੈ ਵੀ ਅਸੀਂ ਆ ਨਹੀਂ ਸਕਦੇ, ਪਰ ਸਾਡੀ ਪ੍ਰੋਪਰਟੀ ਸਾਨੂੰ ਪੈਸੇ ਜ਼ਰੂਰਤ ਹੈਗੀ ਹੈ ਅਤੇ ਤੁਸੀਂ ਇਹ ਪ੍ਰੋਪਰਟੀ ਨੂੰ ਸੇਲ ਕਰਨਾ ਹੈ। ਅਤੇ ਤੁਸੀਂ ਇੱਕ ਜਨਰਲ ਪਾਵਰ ਅਟੋਰਨੀ ਬਣਾ ਕੇ ਉੱਥੇ ਤੁਹਾਡੀ ਆਪਣੀ ਕੰਟਰੀ ਦੀ ਅੰਬੈਸੀ ਤੋਂ ਉਹਨੂੰ ਇੰਡੋਰਸ ਕਰਾਉਣਾ ਪੈਂਦਾ, ਉਹਨੂੰ ਅਟੈਸਟ ਕਰਵਾ ਕੇ ਉਸ ਤੋਂ ਬਾਅਦ ਇੱਥੇ ਫਿਰ ਹੁਣ ਪੰਜਾਬ 'ਚ ਪਹਿਲਾਂ ਕੀ ਹੁੰਦਾ ਸੀ, ਸਿਰਫ ਚੰਡੀਗੜ੍ਹ ਸੈਕਟਰੀਏਟ ਦੇ ਵਿੱਚ ਪ੍ਰੋਵੀਜ਼ਨ ਸੀਗੀ, ਉੱਥੇ ਹੀ ਸਪੈਸੀਫਿਕ ਫੀਸ ਲੱਗਦੀ ਸੀਗੀ ਅਤੇ ਉਹ ਫੀਸ ਤੋਂ ਬਾਅਦ ਫਿਰ ਉਹਨੂੰ ਪ੍ਰੋਪਰ ਤਰੀਕੇ ਨਾਲ ਅਟੈਸਟ ਕਰਕੇ ਉਹ ਤੁਸੀਂ ਤਹਿਸੀਲ 'ਚ ਅਥੋਰਾਈਜ਼ ਹੋ ਜਾਂਦੇ ਸੀਗੇ ਪ੍ਰੋਪਰਟੀ ਸੇਲ ਕਰਨ ਦੇ। ਬਟ ਹੁਣ ਪੰਜਾਬ ਸਰਕਾਰ ਨੇ ਹਰੇਕ ਡਿਸਟ੍ਰਿਕਟ ਲੈਵਲ 'ਤੇ, ਸਪੋਜ਼ ਕਰੋ ਜੇ ਕੋਈ ਬੰਦਾ ਚੰਡੀਗੜ੍ਹ ਦਾ ਅਤੇ ਜਿਹਨੂੰ ਤੁਸੀਂ ਜਨਰਲ ਪਾਵਰ ਅਟੋਰਨੀ ਦਿੱਤੀ ਹੈ, ਅਤੇ ਉਸ ਤੋਂ ਬਾਅਦ ਤਾਂ ਉਹ ਬੰਦੇ ਨੂੰ ਚੰਡੀਗੜ੍ਹ ਜਾ ਕੇ ਤੁਹਾਡੀ ਉਹ ਜਿਹੜੀ ਜਨਰਲ ਪਾਵਰ ਅਟੋਰਨੀ ਹੋਏਗੀ ਇੱਥੇ ਰਜਿਸਟਰ ਇੱਥੇ ਆ ਕੇ ਇੰਡੋਰਸ ਕਰਵਾਉਣੀ ਪਏਗੀ। ਜੇ ਕੋਈ ਸਪੋਜ਼ ਕਰੋ ਰੋਪੜ ਦਾ, ਤੁਹਾਨੂੰ ਰੋਪੜ ਡਿਸਟ੍ਰਿਕਟ ਜਿਹੜਾ ਅਥੋਰਾਈਜ਼ ਪਰਸਨ ਹੈਗਾ ਅਤੇ ਤਹਿਸੀਲ 'ਚ, ਅਤੇ ਉਹ ਤੋਂ ਕਰਵਾ ਕੇ ਤੁਹਾਡਾ ਤੁਸੀਂ ਤੁਹਾਨੂੰ ਰਾਈਟ ਮਿਲ ਜਾਂਦਾ ਕਿ ਤੁਸੀਂ ਉਹ ਪ੍ਰੋਪਰਟੀ ਉਹਨਾਂ ਦੇ ਬਿਹਾਫ 'ਤੇ ਸੇਲ ਕਰ ਸਕਦੇ ਹੋ। ਅਤੇ ਇਸ 'ਚ ਇੱਕ ਚੀਜ਼ ਦਾ ਹੋਰ ਸਭ ਤੋਂ ਬੜਾ ਧਿਆਨ ਰੱਖਣਾ ਜ਼ਰੂਰੀ ਹੈ, ਅਤੇ ਇਹ ਜਨਰਲ ਪਾਵਰ ਅਟੋਰਨੀ ਜਿਹੜੀ ਸੇਲ ਵਾਸਤੇ ਤੁਸੀਂ ਦੇ ਰਹੇ ਹੋ ਆਪਣੇ ਕਿਸੇ ਰੈਲੇਟਿਵ ਨੂੰ, ਇਹਦਾ ਸਪੈਸੀਫਿਕ ਟਾਈਮ ਪੀਰੀਅਡ ਹੁੰਦਾ ਹੈ, 90 ਡੇਜ਼ ਹੁੰਦਾ, 90 ਦਿਨ। ਜੇ ਤੁਸੀਂ 90 ਦਿਨ ਕਰੋਸ ਕਰ ਜਾਂਦੇ ਹੋ ਤਾਂ ਤੁਹਾਨੂੰ ਸੇਮ ਪ੍ਰੋਸੈਸ ਦੁਬਾਰਾ ਅਡੋਪਟ ਕਰਨਾ ਪਏਗਾ, ਦੁਬਾਰਾ ਨਵੀਂ ਜਨਰਲ ਪਾਵਰ ਅਟੋਰਨੀ ਬਣਾਉਣੀ ਪਏਗੀ। ਸੋ ਬੇਸਿਕਲੀ ਐਡਵਾਈਜ਼ ਇਹ ਹੋਏਗੀ, ਜੇ ਸਪੋਜ਼ ਕਰੋ ਤੁਸੀਂ ਪ੍ਰੋਪਰਟੀ ਵੇਚਣੀ ਹੈ, ਕੋਈ ਟਾਈਮ ਜਿਹੜਾ ਹੈ ਹਮੇਸ਼ਾ ਵੇਚਣ ਦਾ ਕੋਈ 6 ਮਹੀਨੇ ਦਾ ਟਾਈਮ ਦਿੰਦਾ, ਕੋਈ 3 ਮਹੀਨੇ ਦਾ, ਅਤੇ ਤੁਸੀਂ ਐਟਲੀਸਟ ਬਿਆਨਾ ਪਹਿਲਾਂ ਕਰ ਲਓ। ਬਿਆਨਾ ਕਰਨ ਤੋਂ ਬਾਅਦ ਜੋ ਸਪੈਸੀਫਿਕ ਟਾਈਮ ਦਿੱਤਾ ਹੁੰਦਾ ਕਿ ਇਸ ਟਾਈਮ 'ਤੇ ਰਜਿਸਟਰੀ ਹੋਣੀ ਹੈ, ਤਾਂ ਉਸ ਟਾਈਮ ਫਿਰ ਉਹ ਜਨਰਲ ਪਾਵਰ ਅਟੋਰਨੀ ਜਿਹੜੀ ਹੈ ਉਹ ਬਣਾਓ, ਤਾਂ ਕਿ ਉਹ 90 ਡੇਜ਼ ਜਿਹੜੇ ਹੈ ਤੁਹਾਡੇ ਲੈਪਸ ਨਾ ਹੋ ਜਾਣ। ਜੀ ਸਰ, ਜਿਵੇਂ ਕਿ ਜਿਸ ਤਰ੍ਹਾਂ NRIs ਜੀ ਇੱਧਰ ਆ ਕੇ ਆਪਣੀ ਪ੍ਰੋਪਰਟੀ ਦਾ ਕੋਈ ਕੇਸ ਲੜਦੇ ਨੇ ਜਾਂ ਕਿਸੇ ਤਰੀਕੇ ਦਾ ਵੀ ਕੋਈ ਕੇਸ ਕਰਦੇ ਨੇ, ਕੀ ਉਸਦੀ ਕੋਈ ਟਾਈਮ ਲਿਮਿਟ ਹੋਊਗੀ ਕਿ ਇੰਨੇ ਟਾਈਮ ਦੇ ਵਿੱਚ ਇਹ ਜਿਹੜਾ ਹੈਗਾ ਤੁਹਾਡਾ ਕੇਸ ਸੋਲਵ ਕੀਤਾ ਜਾਏਗਾ? ਟਾਈਮ ਲਿਮਿਟ ਦੇ ਅਕੋਰਡਿੰਗ ਇਹ ਕੇਸਿਸ ਹੁੰਦੇ ਨੇ ਜਾਂ ਫਿਰ ਇਹ ਚੱਲਦੇ ਰਹਿੰਦੇ ਨੇ, ਕੋਈ ਵੀ ਇਹਨਾਂ ਦੀ ਲਿਮਿਟੇਸ਼ਨਸ ਨੇ? ਜੀ ਦੇਖੋ, ਕੋਰਟ ਦਾ ਪ੍ਰੋਸੀਜਰ ਹੁੰਦਾ ਹੈ, ਸਟੈਪ ਬਾਈ ਸਟੈਪ ਕੋਰਟਸ ਚੱਲਦੀਆਂ ਨੇ ਜੀ। ਜਿਵੇਂ ਸਪੋਜ਼ ਦੈਟ ਆਪਾਂ ਕੋਈ ਸਿਵਲ ਸੂਟ ਫਾਈਲ ਕਰ ਲਿਆ ਪ੍ਰੋਪਰਟੀ ਰਿਲੇਟਿਡ, ਕੋਈ ਰੈਂਟ ਡਿਸਪਿਊਟ ਹੋ ਗਿਆ ਉਹ ਆਪਾਂ ਫਾਈਲ ਕਰ ਲਿਆ, ਅਤੇ ਉਹ ਰੈਂਟ ਕਲੈਕਟਰ 'ਤੇ ਪੈਂਦਾ, ਉਹ ਥੱਲੇ ਸਿਵਲ ਜੱਜ ਜੂਨੀਅਰ ਡਿਵੀਜ਼ਨ ਜਾਂ ਸੀਨੀਅਰ ਡਿਵੀਜ਼ਨ ਉਹਨਾਂ ਦੇ ਫਾਈਲ ਹੁੰਦਾ ਹੈ, ਅਤੇ ਉਹ ਚੱਲਦਾ ਹੈ, ਉਹਦਾ ਇੱਕ ਟਾਈਮ ਲਿਮਿਟ ਕੋਈ ਨਹੀਂ ਹੁੰਦਾ, ਉਹ ਡਿਪੈਂਡ ਕਰਦਾ ਹੈ ਕਿ ਹਰੇਕ ਜਿਹੜਾ ਓਪੋਜਿਟ ਕੌਂਸਲ ਹੁੰਦਾ ਹੈ ਉਹ ਡਿਲੇ ਟੈਕਟਿਕ ਜਿਹੜੇ ਉਹ ਯੂਜ਼ ਕਰਦਾ ਕਿਸ ਤਰੀਕੇ ਨਾਲ ਲਿੰਗਰ ਔਨ ਹੋਵੇ, ਪਰ ਉਹਦਾ ਤੁਹਾਨੂੰ ਬੈਨੀਫਿਟ ਇਹ ਹੁੰਦਾ ਕਿ ਐਟਲੀਸਟ ਰੈਂਟ ਕੋਰਟ ਅਸੈਸ ਕਰਕੇ ਰੈਂਟ ਤੁਹਾਨੂੰ ਕੋਰਟ 'ਚ ਮਿਲਣਾ ਸ਼ੁਰੂ ਹੋ ਜਾਂਦਾ ਹੈ। ਪਰ ਆਪਾਂ ਗੱਲ ਕਰ ਰਹੇ ਹਾਂ ਵੀ ਟਾਈਮ ਕਿੰਨਾ, ਟਾਈਮ ਫਰੇਮ ਕਿੰਨਾ ਹੁੰਦਾ, ਅਤੇ ਟਾਈਮ ਫਰੇਮ ਦਾ ਕੋਈ ਐਸੀ ਗੱਲ ਨਹੀਂ ਹੁੰਦੀ, ਕਰਦੇ ਕਰਾਉਂਦੇ ਕਈ ਵਾਰੀ 3 ਸਾਲ 4 ਸਾਲ ਵੀ ਲੱਗ ਸਕਦੇ ਹੈ, ਉਸ ਤੋਂ ਬਾਅਦ ਫਿਰ ਕੋਈ ਵੀ ਧਿਰ ਜਿੱਤਦੀ ਹੈ, ਉਹਨੂੰ ਸੈਸ਼ਨ ਕੋਰਟ ਜਾਣ ਦੀ ਪ੍ਰੋਵੀਜ਼ਨ ਹੁੰਦੀ ਹੈ, ਕੋਈ ਸੈਸ਼ਨ 1-1.5 ਸਾਲ ਬਾਅਦ ਡਿਸਾਈਡ ਹੁੰਦਾ, ਫਿਰ ਉਹ ਓਨਰੇਬਲ ਹਾਈ ਕੋਰਟ ਜਾਣ ਦੀ ਪਰਮਿਸ਼ਨ ਉਹ ਪ੍ਰੋਵੀਜ਼ਨ ਹੁੰਦੀ ਹੈ, ਉੱਥੇ ਕਿੰਨਾ ਸਮਾਂ ਲੱਗਦਾ ਹੈ, ਜੇ ਐਡਮਿਟ ਹੋ ਗਿਆ 3-4 ਸਾਲ ਵੀ ਲੱਗ ਜਾਂਦੇ ਆ, ਜੇ ਨਹੀਂ ਐਡਮਿਟ ਹੋਇਆ ਤਾਂ ਫਿਰ ਕਿਆ ਪਤਾ 1-2 ਸਾਲ 'ਚ ਹੋ ਜਾਂਦਾ, ਫਿਰ ਸੁਪਰੀਮ ਕੋਰਟ, ਅਤੇ ਜਿਹੜੇ ਸਿਵਲ ਮੈਟਰ ਹੈ ਇਹ ਬਹੁਤ ਲੰਬੇ ਚੱਲਦੇ ਹੈ, ਅਤੇ ਇਹੀ ਦਿੱਕਤਾਂ ਸਾਡੇ NRI ਲੋਕਾਂ ਨੂੰ ਆਉਂਦੀਆਂ, ਕਿਉਂਕਿ ਸਿਵਲ ਮੈਟਰ 'ਚ ਇੱਕ ਵਾਰੀ ਉਹ ਫਸ ਕੇ ਉਹਨਾਂ ਨੇ ਇੱਕ ਪ੍ਰੋਪਰਟੀ ਲਿੱਤੀ ਹੁੰਦੀ ਹੈ ਸ਼ੋਰਟ ਟਾਈਮ ਇਨਵੈਸਟਮੈਂਟ ਵਾਸਤੇ, ਜਾਂ ਉਹਨਾਂ ਨੂੰ ਕਦੀ ਔਖਾ ਟਾਈਮ ਆਇਆ ਉੱਥੇ ਅਤੇ ਇੱਥੇ ਪ੍ਰੋਪਰਟੀ ਵੇਚ ਕੇ ਆਪਣੀ ਕਰ ਸਕਣ, ਪਰ ਜਿਹੜੇ ਕੁਛ ਸ਼ਰਾਰਤੀ ਲੋਕ ਜਾਂ ਪ੍ਰੋਪਰਟੀਆਂ ਦੱਬ ਲੈਂਦੇ ਹੈ, ਉਹ ਫਿਰ ਉਹਨਾਂ ਨੂੰ ਜਿਹੜੇ ਨੰਬਰ ਆਫ ਈਅਰਸ ਲੱਗ ਜਾਂਦੇ ਆ ਉਹ ਪ੍ਰੋਪਰਟੀਆਂ ਰਿਲੀਵ ਕਰਾਉਣ ਵਾਸਤੇ, ਤਾਂ ਇਹ ਇੱਕ ਬਹੁਤ ਵੱਡਾ ਦੁਖਾਂਤ ਹੈ ਕਿ ਚਲੋ ਸਾਡਾ ਲੀਗਲ ਸਿਸਟਮ ਹੁਣ ਬਣਿਆ ਇੱਦਾਂ ਹੀ ਹੈ, ਹੁਣ ਉਹਦੇ ਵਿੱਚ ਹੁਣ ਕੋਈ ਕੁਛ ਕਰ ਤਾਂ ਸਕਦਾ ਨਹੀਂ ਹੈ, ਇੱਕ ਪ੍ਰੋਸੈਸ ਜੋ ਬਣਿਆ ਸਾਨੂੰ ਅਡੋਪਟ ਤਾਂ ਕਰਨਾ ਹੀ ਪੈਂਦਾ। ਜੀ ਬਿਲਕੁਲ, ਸੋ ਇਸ ਦੇ ਨਾਲ ਹੀ ਵਕਤ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਪਰ ਕਿਸੇ ਵੀ ਕਾਨੂੰਨੀ ਸੰਬੰਧੀ ਗੱਲ ਜਿਹੜੀ ਤੁਸੀਂ ਪੁੱਛਣਾ ਚਾਹੁੰਦੇ ਹੋਵੋ ਜਾਂ ਫਿਰ ਕੋਈ ਵੀ ਤੁਹਾਡੇ ਕੇਸ ਜਾਂ ਕੋਈ ਵੀ ਪੇਪਰਸ ਨੇ ਜਿਹੜੇ ਤੁਸੀਂ ਸਾਨੂੰ ਦਿਖਾਉਣਾ ਚਾਹੁੰਦੇ ਹੋ ਤਾਂ info@justbroadcasting.com ਤੇ ਜ਼ਰੂਰ ਸਾਨੂੰ ਭੇਜ ਦਿਓ। ਹੁਣ ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਡੇਲੀ ਡੋਜ਼ ਦੇ ਵਿੱਚ, ਅਤੇ ਡੇਲੀ ਡੋਜ਼ ਦੇ ਵਿੱਚ ਗੱਲ ਚੱਲ ਰਹੀ ਹੈ ਜੀ ਪ੍ਰੋਪਰਟੀ ਨੂੰ ਲੈ ਕੇ, ਕਾਨੂੰਨੀ ਕਾਰਵਾਈ ਨੂੰ ਲੈ ਕੇ। ਸੋ ਤੁਸੀਂ ਵੀ ਅਗਰ
ਫੁੱਲ ਔਨ ਜਿਹੜੀ ਚੱਲ ਰਹੀ ਹੈ ਔਰ ਬੜੇ ਅੱਛੇ ਤਰੀਕੇ ਦੇ ਨਾਲ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਸਮਝਾਇਆ ਜਾ ਰਿਹਾ ਹੈ। ਸੋ ਅਗਰ ਤੁਹਾਨੂੰ ਕੁਛ ਚੀਜ਼ ਨਹੀਂ ਪਤਾ ਚੱਲ ਰਹੀ ਹੈ ਜਾਂ ਕਿਸੇ ਤਰੀਕੇ ਦਾ ਦੁਵਿਧਾ ਹੈ, ਮਨ ਦੇ ਵਿੱਚ ਕੋਈ ਟੈਨਸ਼ਨ ਹੈ, ਪਰੇਸ਼ਾਨੀ ਹੈ ਜਿਸ ਨੂੰ ਤੁਸੀਂ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਵੀ ਤੁਸੀਂ ਕਾਲ ਕਰ ਸਕਦੇ ਹੋ। ਸੋ ਨੈਕਸਟ ਜਿਹੜਾ ਮੇਰਾ ਕੁਐਸਚਨ ਹੈਗਾ ਉਹ ਜਿਹੜੀ ਚੀਜ਼ ਨੂੰ ਲੈ ਕੇ ਕਿ ਬਹੁਤ ਸਾਰੇ ਜਿਹੜੇ ਵਿਊਰਸ ਨੇ ਸਾਡੇ ਉਹਨਾਂ ਦੇ ਦਿਮਾਗ 'ਚ ਇਹ ਹੁੰਦਾ ਹੈ ਕਿ ਜਦੋਂ ਅਸੀਂ ਕੇਸ ਫਾਈਲ ਕਰ ਦਿੱਤਾ ਹੈ ਨਾ, ਅਤੇ ਉਸ ਟਾਈਮ ਪੀਰੀਅਡ ਦੇ ਵਿੱਚ ਜਿਸ ਤਰ੍ਹਾਂ ਡੇ ਬਾਏ ਡੇ ਹੁੰਦਾ ਕਿ ਇੰਨੀ ਤਰੀਕ ਨੂੰ ਤੁਹਾਨੂੰ ਆਉਣਾ ਪਏਗਾ ਇੰਨੀ ਤਰੀਕ ਨੂੰ, ਅਤੇ NRIs ਜਿਹੜੇ ਨੇ ਉਹ ਕਿਸ ਤਰੀਕੇ ਨਾਲ ਉਸ ਡੇਟਸ ਦੇ ਉੱਤੇ ਪਹੁੰਚ ਸਕਦੇ ਨੇ, ਕੀ ਉਹਨਾਂ ਦੀ ਅਪੀਅਰੈਂਸ ਜ਼ਰੂਰੀ ਹੈ? ਦੇਖੋ ਜਿਹੜਾ ਸਿਵਲ ਸੂਟ ਹੁੰਦਾ ਨਾ ਜੀ, ਸਿਵਲ ਸੂਟ ਦੇ ਵਿੱਚ ਤਾਂ ਆਉਣ ਦੀ ਲੋੜ ਨਹੀਂ ਹੁੰਦੀ ਜੀ। ਉਹ ਜਦੋਂ ਤੁਸੀਂ ਕੇਸ ਫਾਈਲ ਕਰਨਾ ਹੈ ਉਸ ਟਾਈਮ ਬੇਸਿਕਲੀ ਜੋ ਐਫੀਡੈਵਿਟ ਦੀਆਂ ਅਟੈਸਟੇਸ਼ਨ ਹੁੰਦੀਆਂ ਉਹਦੇ ਵਾਸਤੇ ਜ਼ਰੂਰੀ ਹੁੰਦੀ, ਕਿਉਂਕਿ ਉਹ ਓਥ ਕਮਿਸ਼ਨਰ ਜਿਹੜਾ ਰਜਿਸਟਰ ਹੁੰਦਾ ਉਸ ਐਂਟਰੀ ਹੁੰਦੀ ਹੈ। ਅਦਰਵਾਈਜ਼ ਮੋਸਟ ਆਫ ਦੀ ਲੋਕ ਕਈ ਵਾਰ ਇਹ ਵੀ ਕਰ ਲੈਂਦੇ ਆ ਕਿ ਜਿਹੜੇ ਬਾਹਰ ਦੇ ਕਲਾਇੰਟ ਨੇ, ਸਪੋਜ਼ ਕਰੋ NRIs ਤਾਂ ਚਲੋ ਜ਼ਿਆਦਾ ਹੀ ਬਾਹਰ ਨੇ, ਅਤੇ ਨਹੀਂ ਕੋਈ ਦਿੱਲੀ ਰਹਿੰਦਾ, ਕੋਈ ਕਲਕੱਤਾ ਰਹਿੰਦਾ, ਅਤੇ ਐਡਵੋਕੇਟਸ ਕੀ ਕਰਦੇ ਆ ਕਿ ਉਹਨਾਂ ਨੇ ਫਾਈਨ ਕਰਾ ਕੇ ਡਾਕੂਮੈਂਟ ਮੰਗਾ ਲੈਂਦੇ ਆ, ਇੱਥੇ ਅਟੈਸਟ ਕਰਵਾ ਲੈਂਦੇ ਆ। ਬਟ ਦਿੱਕਤ ਕਈ ਵਾਰ ਇਹ ਆਉਂਦੀ, ਕਈ ਵਾਰੀ ਅਦਰ ਪਾਰਟੀ ਨੂੰ ਜੇ ਪਤਾ ਹੋਵੇ ਜਿਵੇਂ NRI ਨੇ ਹੁਣ ਕੋਈ ਅਮੈਰੀਕਾ ਰਹਿ ਰਿਹਾ ਅਤੇ ਆਇਓ ਹੈ ਨਹੀਂ ਗੇ, ਅਤੇ ਇੱਥੇ ਉਹਨਾਂ ਨੇ ਆਪਣਾ ਡਾਕੂਮੈਂਟ ਅਟੈਸਟ ਕਰਵਾ ਕੇ ਨੋਟਰੀ ਤੋਂ ਜਾਂ ਓਸ ਕਮਿਸ਼ਨਰ ਤੋਂ ਕੋਰਟ 'ਚ ਫਾਈਲ ਕਰਤਿਆ, ਤਾਂ ਦੂਜੀ ਪਾਰਟੀ ਜੇ ਓਬਜੈਕਸ਼ਨ ਚੱਕ ਲੈਂਦੀ ਹੈ ਤਾਂ ਉਹਦੇ ਨਾਲ ਫਿਰ ਇੱਕ ਬੜਾ ਲੀਗਲ ਇਸ਼ੂ ਕ੍ਰੀਏਟ ਹੋ ਜਾਂਦਾ ਹੈ। ਅਤੇ ਇਸ ਕਰਕੇ ਮੇਰੀ ਐਡਵਾਈਸ ਇਹ ਹੋਊਗੀ ਵੀ ਜਦੋਂ ਕੇਸ ਫਾਈਲ ਕਰਨਾ ਐਟਲੀਸਟ ਆ ਕੇ ਫਾਈਨ ਕਰਕੇ ਡਾਕੂਮੈਂਟ ਉਹ ਅਟੈਸਟੇਸ਼ਨ ਕਰਵਾ ਕੇ ਕੇਸ ਫਾਈਲ ਕਰਕੇ ਉਸ ਬਾਅਦ ਚੱਲ ਜਾਣ, ਫਿਰ ਤਾਂ ਐਵੀਡੈਂਸ ਦੇ ਮੌਕੇ 'ਤੇ ਹੀ ਆਉਣ ਦੀ ਲੋੜ ਹੁੰਦੀ ਹੈ, ਅਤੇ ਕਿਉਂਕਿ ਸਿਵਲ 'ਚ ਲੋੜ ਨਹੀਂ ਹੁੰਦੀ ਅਪੀਅਰੈਂਸ ਦੀ, ਤੁਸੀਂ ਗਵਾਹੀ 'ਤੇ ਆਪਣਾ ਆ ਸਕਦੇ ਹੋ। ਮੋਰਓਵਰ ਇਹ ਵੀ ਹੁੰਦਾ ਜੇ ਕੋਈ NRI ਨਹੀਂ ਵੀ ਆਉਣਾ ਚਾਹੁੰਦੇ ਤਾਂ ਉਹ ਫਿਰ ਇੱਕ ਮੈਂ ਜੋ ਪਹਿਲਾਂ ਜ਼ਿਕਰ ਕੀਤਾ ਸਪੈਸ਼ਲ ਪਾਵਰ ਟੋਰਨੀ ਦਾ, ਤਾਂ ਇੱਕ ਅਥੋਰਟੀ ਲੈਟਰ ਵੀ ਆਪਾਂ ਨੂੰ ਕਹਿ ਸਕਦੇ ਹਾਂ, ਤਾਂ ਇੱਕ ਸਪੈਸ਼ਲ ਪਾਵਰ ਟੋਰਨੀ ਆਪਣੇ ਕੋਈ ਰੈਲੇਟਿਵ ਦੇ ਨਾਂ 'ਤੇ ਇੱਥੇ ਦੇ ਸਕਦਾ ਕਿ ਵੀ ਮੇਰੇ ਬਿਹਾਫ 'ਤੇ ਇਸ ਪ੍ਰੋਪਰਟੀ ਦਾ ਕੇਸ ਜਿਹੜਾ ਹੈਗਾ ਅਤੇ ਮੇਰਾ ਇਹ ਫਲਾਣਾ ਰੈਲੇਟਿਵ ਜਿਹੜਾ ਹੈਗਾ ਇਹਨੂੰ ਪਰਸਿਊ ਕਰ ਸਕਦਾ, ਅਤੇ ਜੇ ਉਹਨਾਂ ਨੂੰ ਐਵੀਡੈਂਸ ਦੀ ਲੋੜ, ਉਹਨਾਂ ਦੀ ਪਈ ਜ਼ਰੂਰਤ, ਜੇ ਪਤਾ ਇਹ ਹੋਵੇ ਵੀ 100% ਉਹਨਾਂ ਦੀ ਲੋੜ ਹੈ ਹੀ ਹੈ ਐਵੀਡੈਂਸ ਵਾਸਤੇ, ਤਾਂ ਹਾਂ ਐਵੀਡੈਂਸ ਦੇਣ ਵਾਸਤੇ ਆ ਸਕਦੇ, ਅਦਰਵਾਈਜ਼ ਇੰਟਾਇਰ ਕੇਸ 'ਚ ਉਹਨਾਂ ਨੂੰ ਆਉਣ ਦੀ ਲੋੜ ਨਹੀਂ ਬੇਸਿਕਲੀ ਲੋਅਰ ਕੋਰਟ 'ਚ। ਅਤੇ ਜਦੋਂ ਅਪੀਲ ਫਾਈਲ ਹੁੰਦੀ ਹੈ, ਸਪੋਜ਼ ਕਰੋ ਸੈਸ਼ਨ ਕੋਰਟ 'ਚ ਹੁੰਦੀ ਹੈ, ਹਾਈ ਕੋਰਟ 'ਚ ਹੁੰਦੀ ਹੈ, ਸੁਪਰੀਮ ਕੋਰਟ ਜਾਂਦਾ ਹੈ, ਅਤੇ ਉੱਥੇ ਵੀ ਉੱਥੇ ਤਾਂ ਆਉਣ ਦੀ ਖੈਰ ਲੋੜ ਨਹੀਂ ਹੁੰਦੀ, ਉੱਥੇ ਦਾ ਸਾਰਾ ਜੋ ਐਡਵੋਕੇਟਸ ਹੁੰਦੇ ਉਹਨਾਂ ਨੇ ਪਰਸਿਊ ਕਰਨਾ ਹੁੰਦਾ ਹੈ ਜੀ। ਸਰ ਇੱਕ ਹੋਰ ਸਵਾਲ ਜਿਹੜਾ ਹੈਗਾ ਹੈ ਉਹ ਮੋਸਟਲੀ ਗਰਲਸ ਦੇ ਦਿਮਾਗ ਦੇ ਵਿੱਚ ਜ਼ਰੂਰ ਆਉਂਦਾ ਹੈ ਕਿ ਜਦੋਂ ਪ੍ਰੋਪਰਟੀ ਵਿਆਹ ਹੋ ਜਾਂਦਾ ਹੈ ਤਾਂ ਪ੍ਰੋਪਰਟੀ ਜਿਹੜੀ ਹੈਗੀ ਉਹ ਬ੍ਰਦਰਸ ਦੇ ਨਾਮ 'ਤੇ, ਯਾਨੀ ਕਿ ਉਹਨਾਂ ਦੇ ਭਰਾਵਾਂ ਦੇ ਨਾਮ 'ਤੇ ਹੋ ਜਾਂਦੀ ਹੈ, ਘਰ ਦੇ ਜਿਹੜੇ ਮੁੰਡੇ ਹੁੰਦੇ ਨੇ ਉਹਨਾਂ ਦੇ ਨਾਮ 'ਤੇ ਹੋ ਜਾਂਦੀ, ਕੀ ਗਰਲਸ ਦੇ ਨਾਮ 'ਤੇ ਜਿਹੜੀ ਹੈਗੀ ਉਹ ਪ੍ਰੋਪਰਟੀ ਨਹੀਂ ਹੋ ਸਕਦੀ, ਔਰ ਕਿਸ ਤਰੀਕੇ ਦੇ ਨਾਲ ਉਹ ਜਿਹੜੀ ਹੈਗੀ ਉਹ ਗੱਲ ਕਰ ਸਕਦੇ ਨੇ? ਦੇਖੋ ਪ੍ਰੋਪਰਟੀ ਰਾਈਟਸ ਤਾਂ ਜਿਹੜਾ ਹੈਗਾ ਹੁਣ ਸਾਡੇ ਜੋ ਕਾਨੂੰਨ ਨੇ ਕੁੜੀਆਂ ਅਤੇ ਮੁੰਡਿਆਂ ਨੂੰ ਬਰਾਬਰੀ ਪ੍ਰੋਪਰਟੀ ਰਾਈਟਸ ਦਿੱਤਾ ਹੋਇਆ, ਉਹ ਵੀ ਆਪਣੀ ਪ੍ਰੋਪਰਟੀ ਜਿਹੜੀਆਂ ਹੈਗੀਆਂ ਉਹ ਲੈ ਸਕਦੀਆਂ ਨੇ, ਆਪਣਾ ਹੱਕ ਮੰਗ ਸਕਦੀਆਂ। ਉਹਦੇ ਵਾਸਤੇ ਉਹਨਾਂ ਨੂੰ ਸਪੋਜ਼ ਕਰੋ ਕੋਈ ਉਹਨਾਂ ਦੇ ਘਰ ਦੇ ਮੁੰਡਿਆਂ ਦੇ ਨਾਂ 'ਤੇ ਪ੍ਰੋਪਰਟੀ ਕਰ ਰਿਹਾ ਤਾਂ ਫਿਰ ਉਹ ਪਾਰਟੀਸ਼ਨ ਦਾ ਕੇਸ ਫਾਈਲ ਕਰਨਾ ਪੈਂਦਾ ਤਹਿਸੀਲਦਾਰ ਦੇ ਕੋਲ, ਅਤੇ ਉਹ ਜਾ ਕੇ ਉੱਥੇ ਫਾਈਲ ਕਰ ਸਕਦੇ ਆ ਕਿ ਭਾਈ ਸਾਡੀ ਪ੍ਰੋਪਰਟੀ ਜਿਹੜੀ ਹੈਗੀ ਹੈ ਇਹ ਅਨਡਿਵਾਈਡਿਡ ਪ੍ਰੋਪਰਟੀ, ਜਾਂ ਫਿਰ ਪ੍ਰੋਪਰਟੀ ਇੱਕ ਸਾਡੇ ਭਰਾ ਨੂੰ ਇਹ ਜਾ ਰਹੀ ਹੈ ਅਤੇ ਸਾਡੀ ਇਸ 'ਚ ਓਬਜੈਕਸ਼ਨਸ ਹੈਗੀਆਂ ਵੀ ਇਹਦੀ ਸਾਡੀ ਪ੍ਰੋਪਰਟੀ ਦਾ ਪਾਰਟੀਸ਼ਨ ਕਰਿਆ ਜਾਵੇ, ਸਾਨੂੰ ਸਾਡਾ ਹਿੱਸਾ ਦਿੱਤਾ ਜਾਵੇ, ਅਤੇ ਉਹ ਪ੍ਰੋਪਰਟੀਜ਼ ਕਲੇਮ ਕਰ ਸਕਦੀਆਂ। ਅਤੇ ਅਕੋਰਡਿੰਗਲੀ ਫਿਰ ਜੋ ਵੀ ਆਪਣਾ ਲੀਗਲ ਪ੍ਰੋਸੈਸ ਅਡੋਪਟ ਕਰਨ ਤੋਂ ਬਾਅਦ ਉਹ ਪ੍ਰੋਪਰਟੀਆਂ ਸਭ 'ਚ ਡਿਵਾਈਡ ਹੋ ਸਕਦੀਆਂ, ਕੋਈ ਇਹੋ ਜਿਹੀ ਉਹ ਗੱਲ ਨਹੀਂ ਹੈਗੀ, ਲਾਅ 'ਚ ਪ੍ਰੋਵੀਜ਼ਨ ਹੈਗੀਆਂ ਨੇ ਇਹ। ਓਕੇ ਠੀਕ ਹੈ ਸਰ, ਅਤੇ ਸਾਡਾ ਕਾਲਰ ਇਸ ਟਾਈਮ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਇੱਕ ਕੁਐਸਚਨ ਪੁੱਛਣਾ ਚਾਹੁੰਦਾ ਸੀ ਵਕੀਲ ਸਾਹਿਬ ਨੂੰ। ਹਾਂਜੀ ਸਰ। ਮੈਂ ਮਤਲਬ NRI ਇੱਥੇ ਕੈਨੇਡਾ ਦਾ ਸਿਟੀਜ਼ਨ ਹਾਂ ਜੀ, ਤੇ ਮੇਰੀ ਉੱਥੇ ਮਤਲਬ ਲੈਂਡ ਵੀ ਹੈਗੀ ਹੈ ਇੰਡੀਆ 'ਚ। ਹਾਂਜੀ। ਤੇ ਮੈਂ ਹੋਰ ਮਤਲਬ ਪ੍ਰੋਪਰਟੀ ਉੱਥੇ ਲੈਂਡ ਲੈ ਸਕਦਾ? ਨਹੀਂ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ, ਅਤੇ ਨਹੀਂ ਪ੍ਰੋਪਰਟੀ ਤੁਸੀਂ ਉੱਥੇ ਆਲਰੇਡੀ ਆਪਣਾ ਦੇਖੋ ਜਿਹੜੀ ਪ੍ਰੋਪਰਟੀ ਨਾ ਤੁਸੀਂ ਜਿਹੜੇ NRIs ਹੈਗੇ ਨੇ ਸਿਟੀਜ਼ਨ ਨੇ ਅਤੇ ਉਹਨਾਂ ਨੂੰ RBI ਦੀ ਇੰਸਟਰਕਸ਼ਨ ਦੇ ਅਕੋਰਡਿੰਗਲੀ ਇੱਕ ਮਕਾਨ ਲੈਣ ਦੀ ਇੱਕ ਘਰ ਲੈਣ ਦੀ ਪਰਮਿਸ਼ਨ ਹੈਗੀ ਹੈ, ਪਰ ਜੇ ਉਸ ਤੋਂ ਅਦਰ ਦੈਨ ਪ੍ਰੋਪਰਟੀ ਕੋਈ ਹੋਰ ਲੈਂਡ ਜਾਂ ਕੋਈ ਹੋਰ ਪਰਚੇਜ਼, ਕਿਉਂਕਿ ਦੇਖੋ ਇੱਕ ਤਾਂ ਹੁੰਦੀ ਤੁਹਾਡੀ ਜੱਦੀ ਜਾਇਦਾਦ ਹੈਗੀ ਆਲਰੇਡੀ ਜਿਹੜੀ ਤੁਹਾਡੇ ਨਾਂ 'ਤੇ ਖੜੀ ਹੈ, ਜੇ ਤੁਸੀਂ ਅਦਰਵਾਈਜ਼ ਕੋਈ ਹੋਰ ਲੈਂਡ ਪਰਚੇਜ਼ ਕਰਨੀ ਹੈ ਜਿਵੇਂ FDI ਆਇਆ ਹੁਣ, ਅਤੇ ਤੁਹਾਨੂੰ RBI ਦੀ ਇੰਸਟਰਕਸ਼ਨਸ ਨੂੰ ਫੋਲੋ ਕਰਦੇ ਹੋਏ ਉਹ ਪ੍ਰੋਪਰਟੀ ਤੁਸੀਂ ਪਰਚੇਜ਼ ਕਰ ਸਕਦੇ ਹੋ, ਪਰ ਤੁਹਾਨੂੰ RBI ਦੀ ਇੰਸਟਰਕਸ਼ਨ ਫੋਲੋ ਕਰਨੀਆਂ ਪੈਣਗੀਆਂ। ਹਾਂ, ਇੱਕ ਮਕਾਨ ਤਾਂ ਤੁਸੀਂ ਇਵਲੀ ਲੈ ਸਕਦੇ ਹੋ, ਪਰ ਅਦਰਵਾਈਜ਼ ਬਾਕੀ ਅਦਰ ਦੈਨ ਪ੍ਰੋਪਰਟੀ ਜਿਹੜੀ ਹੈਗੀ ਉਹ ਤੁਹਾਨੂੰ ਪਰਮਿਸ਼ਨ ਨਾਲ ਹੀ ਲੈਣੀ ਪਏਗੀ। ਉਹ ਪਰਮਿਸ਼ਨ ਆਪਾਂ ਨੂੰ ਮਤਲਬ ਇੰਡੀਆ ਤੋਂ ਲੈਣੀ ਪਈ? ਨੈਚੁਰਲੀ ਉਹ ਤੁਹਾਨੂੰ RBI 'ਚ ਅਪਲਾਈ ਕਰਨਾ ਪਏਗਾ ਜੀ। ਅੱਛਾ। ਹਾਂਜੀ ਹਾਂਜੀ।
थैंक यू सो मच जी कॉल करने के लिए। सो जिवें सर बहुत सारे केसिस जड़े ने वो इत्थे लटकते रहेंगे ने, सो बहुत सारे लोग ये भी सोच लेंगे कि छोड़ो केस की करना इन्ना टाइम दे विच, उस दे बारे की कहना चाहते हो? नहीं, मैं तो ये एडवाइस करूँगा कि सानू लड़ाई जी अपनी लड़नी चाहिए है जी, क्योंकि यही धारणा के कारण साडे NRI भैन भरावान फ्रॉड होंगे है, क्योंकि हरेक के मन च यह होंगे है कि भी कल उन्होंने पैसा कित फस गया या कोई प्रॉपर्टी किसी ने दब ली तो उन्होंने मन की पहली धारणा होंगे भी इन्होंने किड़े आना है, ये किड़ा गेड़े मारनगे। सपोज करो किसी का NRI का 5 लाख रुपया फस गया तो उन्होंने 2 गेड़े मारने पै गए, उन्ना पैसा उन्होंने वैसे लग जाना आन जान ते लग जाना ते रहन ते, ते उही धारना कुछ लोगों के मन च हुंदी है कि भी पैसा ले लो, पैसा लेके उस तो बाद अपना दब के बह जाओ। तो मैं उही कहा कि डॉक्यूमेंट्स जिहड़े हैगे आ डॉक्यूमेंट्स बनाने बहुत जरूरी ने, तो सपोज करो तुसीं नहीं भी आंदे हो तो घट तो घट थोड़े को एक डॉक्यूमेंट हैगा जिसके बिहाफ से तुसीं अपने अमाउंट की रिकवरी कर सकते हो, तो वो रिकवरी कुछ ना कुछ तो थोड़ा निकलेगा ही, जो थोड़ा केस तो लंबा चलेगा चाहे पर घट तो घट थोड़ा पैसा अमाउंट वापिस तो मिलेगा ना, वो विद इंटरेस्ट वापिस मिलेगा उल्टा। जी बिल्कुल। अच्छा सर जिवें असीं पहला भी एक बारी क्वेश्चन पुट किया सीगा और बहुत सारे लोग जिहड़े ने भी चाहते हैं कि जेकर उन्हां को एक लॉयर है एक साडे कोल वकील है तो कि असीं एक होर भी वकील जिहड़े असीं कर सकते हैं या फिर नहीं? देखो ये तो थोड़ा लीगल राइट है जी, जे तुसी सपोज करो एक वकील तो सैटिस्फाइड नहीं हो तो तुसी सैकेंड वकील भी अंगेज कर सकते हो, बट उहदे वास्ते थोनों जिहड़ा जो प्रोविजन आपां कह सकते हैं, वैसे तो मोस्ट प्रोबली कई बार वकील विदाउट नो ऑब्जेक्शन भी पेश हो जाते हैं, बट मेरी राय होगी कि एटलीस्ट एडवोकेट दे जे तुसी चेंज करना है जे तुसी सैटिस्फाइड नहीं हो तो नो ऑब्जेक्शन उस तो जरूर लो, क्योंकि कई बार ये होंदा है कि तुसी नो ऑब्जेक्शन नहीं लैंदे तो दूजा काउंसल जाके कोर्ट च अपना एप्लीकेशन लगा दिंदा है कि जी साडी फीस बकाया है, साडी फीस पेंडिंग है इस करके ते असी भी इहनां हुण दूजा लॉयर अंगेज कर लिया, तो दूजे लॉयर भी कई बार फिर सोच लैंदा भी मेरा ब्रदरहुड है साडे नाल दे वकील ने ते असी क्यों इस डिस्प्यूट च पईए, तो वह भी थोनों कई बार फिर उही एडवाइस करदे ने। हाँ जे थोनों वाकई वकील थोनों तंग करदे ने, थोड़े केस में भी प्रॉपर परस्यू नहीं कर रहे, थोड़े तो फीस भी ले चुके ने ते थोनों नो ऑब्जेक्शन भी नहीं दे रहे, फिर थोनों जाके कोर्ट च खुद एप्लीकेशन लगानी पैंदी है अपनी डेट फिक्स जो होंदी है उस डेट ते कि जी साडे वकील जिहड़ा हैगा उह प्रॉपर सानू लग रहा कि शायद नहीं उस तरीके नाल उह कर पा रहे, असीं अपना होर कोई वकील कोई सीनियर वकील या कोई होर वकील असीं चेंज करना है ते सानू परमिशन दित्ती जावे तां कोर्ट उहनां नूं अलाउ कर दिंदा है। जी बिल्कुल, साडे नेक्स्ट कॉलर ने असीं उहनां नाल गल करदे आ। हैलो, हेलो, हां जी सत श्री अकाल जी। देखो प्रॉपर्टी बिक नहीं सकती वह तो मैं कोई रीजन समझ नहीं आ रहा, यह हो सकता है कि कल कोई थोड़ा कह जी मार्केट बड़ी मंदी चलती, खैर वह प्रॉपर्टी डीलर दस सकते उन्होंने वास्ते तो मैं नहीं थोड़ू इंश्योर कर सकता भी हाँ बिक सकती नहीं बिक सकती, पर हाँ तुम प्रॉपर्टी सेल करनी तुम सेल तो कर ही सकते हो। नहीं मैं उही कहना नहीं, देखो मैं प्रॉपर्टी डीलर तो है नहीं जी, मैं एक एडवोकेट है। हाँ ये मैं थोड़ा जरूर राय दे सकता कि भी तुम हूँ कि रेट मंगते हो तो लोग कि देना चाहते होी आपसी नैगोशिएशन है, पर यह जी कोई गल नहीं है कि तुम अपनी प्रॉपर्टी सेल नहीं कर सकते। हाँ सपोज करो तुम 1 करोड़ मंगते हो रेट वह 80 लाख का हो ते ओ डिफरेंस जिहड़ा हैगा वह तो खैर प्रॉपर्टी डीलर ही बेस्ट दस सकते हैं, मैं नहीं दस सकता, पर हाँ सेल करन च कोई ऐसी गल नहीं हैगी बिक सकती है। सत श्री अकाल जी, मैं थोनों दस दिना होर इसी ते कंटिन्यू कर दिना थोड़ा जिहा आपां कि अक्सर की हुंदा है कि जिदा हुण मार्केट इस टाइम बड़ी डाउन चल रही है ते उहदे नाल की हुंदा कई वारी किसी NRI भैण भरा ने एक चंगे टाइम च प्रॉपर्टी परचेज कीती हुंदी है ते जिवें इहदा क्वेश्चन सीगा बड़ा वैलिड क्वेश्चन सीगा, बट बेसिकली ये प्रॉपर्टी डीलर्स ज़्यादा इस क्वेश्चन दस सकते हैं, पर एक मैं अपने परसनल एक्सपीरियंस लगा लो वो गल कर सकता कि भी सपोज करो कि रेट उस टाइम उन्होंने चीज़ खरीद ली 50 लाख की खरीद ली तो अज मार्केट वो 35 लाख या 40 लाख से 10 लाख घटते हैं तो उन्होंने ये लगता कि अभी तो इन्वेस्टमेंट की प्रॉफिट वास्ते तो अभी नुकसान क्यों झलीए, बट वो मार्केट रेट का फर्क होंगे
ਤੇ ਦੂਜਾ ਕਈ ਵਾਰੀ ਗੁੰਮਰਾਹ ਕੀਤਾ ਜਾਂਦਾ ਐਨ ਆਰ ਆਈ ਨੂੰ ਤੇ ਕੋਈ ਜਾਣਕਾਰ ਹੁੰਦੇ ਆ ਕਿ ਪ੍ਰੋਪਰਟੀ ਡੀਲਰ ਨਾਲ ਗੱਲ ਕਰਦੇ ਉਹਨਾਂ ਨੂੰ ਪਤਾ ਹੁੰਦਾ ਤੁਸੀਂ ਵੀ ਐਨ ਆਰ ਆਈ ਨੇ ਉਹ ਅਗਲੇ ਕਹਿੰਦੇ ਜਿਵੇਂ ਕਹਿੰਦੇ ਮੈਂ ਕੈਨੇਡਾ ਜਾਂ ਅਮੈਰੀਕਾ ਰਹਿੰਦੇ ਨੇ ਤੇ ਉਹ ਰੇਟ ਹੁੰਦਾ ਚਾਹੇ 50 ਦਾ ਉਹ ਪ੍ਰੋਪਰਟੀ ਡੀਲਰ ਕਹਿੰਦੇ ਆ ਜੀ ਜਾਂ ਕੋਈ ਹੋਰ ਕਹਿ ਦਿੰਦੇ ਜੀ ਨਹੀਂ ਜੀ ਤਾਂ 35 ਲੱਖ ਚੱਲ ਰਿਹਾ ਹੈ ਜੀ ਅਭੀ ਤੁਹਾਡਾ 35 ਲੱਖ 'ਚ ਬਿਆਨਾ ਲੈ ਲਈਏ ਤੇ ਉਹ ਹਾਂ ਕਰ ਦਿੰਦੇ ਕੱਲ੍ਹ ਨੂੰ ਫਿਰ ਉਹ 10-15 ਲੱਖ ਦਾ ਇਹਨਾਂ ਨੂੰ ਨੁਕਸਾਨ ਹੁੰਦਾ ਤੇ ਕਈ ਵਾਰੀ ਉਹ ਚੀਜ਼ ਹੀ ਹੁੰਦੀ ਆ ਪਰ ਗੱਲ ਉਹ ਹੀ ਆ ਜਾਂਦੀ ਫਿਰ ਇਹਨਾਂ ਕੋਲ ਟਾਈਮ ਇੰਨਾ ਹੁੰਦਾ ਨਾ ਕਿ ਅਸੀਂ ਇੰਡੀਆ ਆ ਕੇ ਇੱਕ ਵਰਕਆਊਟ ਕਰੀਏ ਕਿ ਆਪਣੀ ਪ੍ਰੋਪਰਟੀ ਕਿਸ ਰੇਟ ਤੇ ਵੇਚੀਏ ਕਿਉਂਕਿ ਪਹਿਲਾਂ ਇੱਕ ਜਿਹੜਾ ਆਉਣ ਦਾ ਲੱਗੇਗਾ ਫਿਰ ਜਿਹਨੇ ਪਰਚੇਜ਼ ਕਰਨੀ ਹੋਏਗੀ ਸਪੋਜ਼ ਕਰੋ ਵਾਜਿਬ ਰੇਟ ਮਿਲ ਵੀ ਜਾਂਦਾ ਹੈ ਪਰਚੇਜ਼ ਕਰਨੀ ਹੋਏਗੀ ਉਹ ਟਾਈਮ ਲਏਗਾ 3-4 ਮਹੀਨੇ ਦਾ 3-4 ਮਹੀਨੇ ਟਾਈਮ ਲੈ ਕੇ ਫਿਰ ਉਹ ਇਹਨਾਂ ਨੂੰ ਵਾਪਸ ਜਾਣਾ ਪਏਗਾ ਉਹਨੇ ਤਾਂ ਰਹਿ ਨਹੀਂ ਸਕਦੇ ਜਿੰਨਾ ਕੁ ਉਹਨਾਂ ਨੂੰ ਮਾਰਜਨ ਮਿਲਦਾ ਹੁੰਦਾ ਹੈ ਉਨਾ ਕੁ ਆਪਣਾ ਉਹਨਾਂ ਦਾ ਆਉਣ ਜਾਣ ਦੇ ਖਰਚੇ ਨਿਕਲ ਜਾਂਦਾ ਇਹ ਇਸ਼ੂਜ਼ ਜਿਹੜੇ ਆ ਬੜੇ ਕ੍ਰੀਏਟ ਹੁੰਦੇ ਹੈ ਐਨ ਆਰ ਆਈ ਵਾਸਤੇ ਜੀ ਬਿਲਕੁਲ ਬਿਲਕੁਲ ਇਸ਼ੂਜ਼ ਤੇ ਸੀਰੀਅਸਲੀ ਕ੍ਰੀਏਟ ਹੁੰਦੇ ਨੇ ਸੋ ਉਹਨਾਂ ਇਸ਼ੂਜ਼ 'ਚ ਹੀ ਨਿਕਲਣਾ ਹੈ ਤੁਸੀਂ ਸੋ ਗੱਲ ਕਰ ਸਕਦੇ ਹੋ ਜੀ ਤੁਸੀਂ ਕਾਲ ਕਰ ਸਕਦੇ ਹੋ ਹੁਣ ਵਕਤ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ ਮਿਲਦੇ ਆਫਟਰ ਅ ਸ਼ਾਰਟ ਬ੍ਰੇਕ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਡੇਲੀ ਡੋਜ਼ ਦੇ ਵਿੱਚ ਅਤੇ ਗੱਲਬਾਤ ਚੱਲ ਰਹੀ ਹੈ ਜੀ ਕਾਨੂੰਨੀ ਸੰਬੰਧੀ ਜੀ ਹਾਂ ਅਤੇ ਗੱਲ ਜਿਹੜੀ ਪ੍ਰੋਪਰਟੀ ਦੀ ਚੱਲ ਰਹੀ ਹੈ ਉਸਦੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਅਸੀਂ ਪ੍ਰੋਪਰਟੀ ਨੂੰ ਲੈ ਕੇ ਥੋੜ੍ਹੇ ਜਿਹੇ ਸੋਚਣ ਲੱਗ ਪੈਂਦੇ ਹਾਂ ਕਿ ਕਰਨਾ ਚਾਹੀਦਾ ਸੋ ਜਦੋਂ ਤੁਹਾਡਾ ਮਨ ਜਾਂ ਦਿਮਾਗ ਉਸਦਾ ਆਂਸਰ ਨਾ ਦੇਵੇ ਤਾਂ ਕਾਲ ਕਰ ਲੈਣਾ ਚਾਹੀਦਾ ਸੋ ਕਾਲ ਕਰਕੇ ਜੇ ਤੁਸੀਂ ਪੁੱਛੋਗੇ ਤਾਂ ਤੁਹਾਨੂੰ ਜਲਦੀ ਜਿਹੜੇ ਆਂਸਰ ਨੇ ਉਹ ਮਿਲ ਜਾਣਗੇ ਸੋ ਸਾਡੇ ਨਾਲ ਨੇ ਸਤਬੀਰ ਸਿੰਘ ਵਾਲੀਆ ਜੀ ਉਹਨਾਂ ਨੂੰ ਅਸੀਂ ਨੈਕਸਟ ਕੁਐਸਚਨ ਪੁੱਛਦੇ ਹਾਂ ਕਿ ਅਨਡਿਵਾਈਡਡ ਪ੍ਰੋਪਰਟੀਜ਼ ਦੀ ਜੇਕਰ ਅਸੀਂ ਗੱਲ ਕਰੀਏ ਨਾ ਆਪਸ ਦੇ ਵਿੱਚ ਡਿਵਾਈਡ ਕਰਨੀਆਂ ਹੁੰਦੀਆਂ ਅਤੇ ਉਹਦੇ ਲਈ ਕੀ ਪ੍ਰੀਕੋਸ਼ਨਸ ਜਿਹੜੀਆਂ ਨੇ ਉਹ ਲੈਣੀਆਂ ਚਾਹੀਦੀਆਂ ਨੇ ਦੇਖੋ ਜਿਹੜੀ ਪ੍ਰੋਪਰਟੀ ਅਨਡਿਵਾਈਡਡ ਹੁੰਦੀ ਅਤੇ ਕੱਲ੍ਹ ਨੂੰ ਉਹਨਾਂ ਨਾਲ ਹਿੱਸੇ ਵੰਡੇ ਜਾਂਦੇ ਆ ਕੋਈ ਕੋਈ ਪੁਰਾਣੀ ਪ੍ਰੋਪਰਟੀ ਹੁੰਦੀ ਆ ਕੋਈ ਪਿੱਛੋਂ ਹੀ ਖਾਨਦਾਨੀ ਚੱਲੀਆਂ ਆ ਰਹੀਆਂ ਅਤੇ ਉਸ 'ਚ ਜਦੋਂ ਆਪਾਂ ਡਿਵਾਈਡ ਕਰਵਾਉਣੀ ਹੈ ਪ੍ਰੋਪਰਟੀ ਤਾਂ ਉਹਦੇ ਵਾਸਤੇ ਡਿਮਾਰਕੇਸ਼ਨਸ ਬੜੀਆਂ ਜ਼ਰੂਰੀ ਹੈ ਕਿਉਂਕਿ ਉਹ ਡਿਮਾਰਕੇਸ਼ਨ ਵਾਸਤੇ ਐਪਲੀਕੇਸ਼ਨ ਫਾਈਲ ਕਰਨੀ ਪੈਂਦੀ ਤਹਿਸੀਲ ਦੇ ਵਿੱਚ ਅਤੇ ਉਸ ਤੋਂ ਬਾਅਦ ਪਟਵਾਰੀ ਅਤੇ ਹੋਰ ਕਣਕ ਵਗੈਰਾ ਸਾਰੇ ਮਿਲ ਕੇ ਉਹਨੂੰ ਉਹਦੀ ਡਿਮਾਰਕੇਸ਼ਨ ਕਰਦੇ ਆ ਉਹ ਡਿਮਾਰਕੇਸ਼ਨ ਦਾ ਬੈਨੀਫਿਟ ਇਹ ਹੁੰਦਾ ਕਿ ਕੱਲ੍ਹ ਨੂੰ ਤੁਹਾਡੇ ਕਈ ਵਾਰ ਛੋਟੀ ਛੋਟੀ ਏਰੀਏ 'ਤੇ ਹੀ ਮਤਲਬ ਪੰਜਾਬ 'ਚ ਤਾਂ ਇਹ ਹਾਲ ਹੈ ਕਿ ਸਾਡੀ ਜਿਹੜੀਆਂ ਵੱਟਾਂ ਹੁੰਦੀਆਂ ਡੌਲਾਂ ਪਈਆਂ ਹੁੰਦੀਆਂ ਉਹਨਾਂ 'ਤੇ ਵੀ ਡਿਸਪਿਊਟ ਹੋ ਜਾਂਦੇ ਆ ਅਤੇ ਉਹ ਡਿਮਾਰਕੇਸ਼ਨ ਬੜੀ ਜ਼ਰੂਰੀ ਪ੍ਰੋਪਰਟੀ ਦੀ ਐਟਲੀਸਟ ਤੁਹਾਨੂੰ ਆਈਡੈਂਟੀਫਿਕੇਸ਼ਨ ਹੋ ਜਾਂਦੀ ਹੈ ਕਿ ਤੁਹਾਡੀ ਇਹ ਪ੍ਰੋਪਰਟੀ ਜਿਹੜੀ ਹੈਗੀ ਹੈ ਇਸ ਪਰਟੀਕੁਲਰ ਏਰੀਏ ਦੇ ਵਿੱਚ ਹੈਗੀ ਹੈ ਅਤੇ ਇਸ ਇਹ ਤੁਹਾਡੀ ਆਪਣਾ ਹਿੱਸਾ ਹੈਗਾ ਇਸ 'ਚ ਕੋਈ ਹੋਰ ਨਹੀਂ ਐਂਟਰ ਕਰ ਸਕਦਾ ਕਈ ਵਾਰੀ ਕੀ ਹੋ ਜਾਂਦਾ ਹੈ ਕਿ ਤੁਹਾਡੇ ਨਾਲ ਦੇ ਜਿਹੜੇ ਤੁਹਾਡੇ ਭਰਾ ਜਾਂ ਭੈਣ ਹੁੰਦੇ ਆ ਉਹਨਾਂ ਦੀ ਪ੍ਰੋਪਰਟੀ ਆਪਣੀ ਸੇਲ ਕਰ ਦਿੰਦੇ ਆ ਕਿ ਥਰਡ ਪਰਸਨ ਸੇਲ ਕਰ ਦਿੰਦੇ ਆ ਅਤੇ ਜਦ ਥਰਡ ਪਰਸਨ ਪਤਾ ਲੱਗਦਾ ਵੀ ਐਨ ਆਰ ਆਈ ਨੇ ਅਤੇ ਉਹ ਕੋਸ਼ਿਸ਼ ਕਰਦੇ ਆ ਕਿ ਤੁਹਾਡੀ ਪ੍ਰੋਪਰਟੀ ਨੂੰ ਕਿਸੇ ਤਰੀਕੇ ਨਾਲ ਕੁਛ ਨਾ ਕੁਛ ਪੋਰਸ਼ਨ ਕਬਜ਼ਾ ਕਰਨ ਦੀ ਅਤੇ ਐਟਲੀਸਟ ਜੇ ਡਿਮਾਰਕੇਸ਼ਨ ਹੋਈ ਹੋਏਗੀ ਪਿਲਰਸ ਲਾਉਣੇ ਬੜੇ ਜ਼ਰੂਰੀ ਹੈ ਪਿਲਰ ਵਗੈਰਾ ਲਾਏ ਹੋਣਗੇ ਡਿਮਾਰਕੇਸ਼ਨ ਪ੍ਰੋਪਰ ਕਰਕੇ ਤਾਂ ਐਟਲੀਸਟ ਤੁਹਾਡੀ ਪ੍ਰੋਪਰਟੀ ਉਹ ਸੇਫ ਐਂਡ ਸਿਕਿਓਰ ਹੋਏਗੀ ਅਤੇ ਦੂਜੀ ਗੱਲ ਜਿਹੜੀ ਹੈ ਇਹੀ ਜਿਹੜਾ ਫਾਰਮੂਲਾ ਇਹ ਜਿਹੜੇ ਪਲੋਟਸ ਹੁੰਦੇ ਨੇ ਜਿਹੜੇ ਬਿਲਡਰਸ ਹੁੰਦੇ ਨੇ ਬਿਲਡਰ ਜਦ ਤੁਹਾਨੂੰ ਪਲੋਟਸ ਅਲੋਟ ਕਰਦੇ ਆ ਅਤੇ ਪਲੋਟਸ ਦੀ ਵੀ ਤੁਸੀਂ ਜਦੋਂ ਪੁਜੈਸ਼ਨ ਲੈਣਾ ਹੈ ਕਿਉਂਕਿ ਰਜਿਸਟਰੀ ਤੋਂ ਪਹਿਲਾਂ ਪੁਜੈਸ਼ਨ ਹੁੰਦਾ ਜਦ ਪੁਜੈਸ਼ਨ ਲੈਣਾ ਤਾਂ ਉਹਦੇ ਵਾਸਤੇ ਤੁਹਾਨੂੰ ਉਹਦੀ ਡਿਮਾਰਕੇਸ਼ਨ ਪ੍ਰੋਪਰ ਕਰਨੀ ਜ਼ਰੂਰੀ ਹੈ ਜੋ ਤੁਹਾਨੂੰ ਨਕਸ਼ਾ ਦਿੱਤਾ ਗਿਆ ਤੁਹਾਡੇ ਜੋ ਤੁਹਾਡੇ ਰਜਿਸਟਰੀ 'ਤੇ ਤੁਹਾਨੂੰ ਉਹਨਾਂ ਨੇ ਪੈਰਾਮੀਟਰਸ ਦਿੱਤੇ ਆ ਕਿ ਆਪਣਾ ਲੰਬਾ ਕਿੰਨਾ ਹੋਏਗਾ ਪਲੋਟ ਚੌੜਾ ਕਿੰਨਾ ਹੋਏਗਾ ਅਤੇ ਉਹ ਪ੍ਰੋਪਰ ਡਿਮਾਰਕੇਸ਼ਨ ਵੀ ਉਹਦੀ ਕਰਾਉਣੀ ਬੜੀ ਜ਼ਰੂਰੀ ਹੁੰਦੀ ਹੈ ਉਹਦੇ ਤਾਂ ਕਿ ਪ੍ਰੋਪਰਟੀ ਦੀ ਆਈਡੈਂਟੀਫਿਕੇਸ਼ਨ ਵੀ ਤੁਹਾਨੂੰ ਉਹਦੇ ਨਾਲ ਹੋ ਜਾਂਦੀ ਹੈ ਅਤੇ ਉਹ ਬਹੁਤ ਜ਼ਰੂਰੀ ਹੁੰਦੀ ਹੈ ਜੀ ਸਰ ਜਿਵੇਂ ਕਈ ਵਾਰੀ ਕੀ ਹੁੰਦਾ ਕਿ ਰੋਅ ਪ੍ਰੋਪਰਟੀ ਦੀ ਬਜਾਏ ਬਹੁਤ ਸਾਰੇ ਜਿਹੜੇ ਬਿਲਡਰਸ ਹੁੰਦੇ ਨੇ ਉਹ ਹਮੇਸ਼ਾ ਕੀ ਕਰਦੇ ਨੇ ਜਿੱਦਾਂ ਸ਼ੋਪਸ ਦੇ ਉੱਤੇ ਇਨਵੈਸਟ ਕਰਵਾ ਦਿੱਤਾ ਜਾਂ ਫਿਰ ਕਿਸੇ ਮਾਲ ਦੇ ਵਿੱਚ ਇਸ ਤਰ੍ਹਾਂ ਕਰਕੇ ਉਹਨਾਂ ਨੇ ਕਿਹਾ ਕਿ ਇੱਥੇ ਤੁਸੀਂ ਆਪਣਾ ਸ਼ੋਰੂਮ ਦੇ ਉੱਤੇ ਪੈਸਾ ਲਗਾ ਲਓ ਉਸ ਦੇ ਵਿੱਚ ਕਿਹੜੇ ਅਸੀਂ ਕੇਸਿਸ ਕਿਸ ਤਰੀਕੇ ਦੇ ਨਾਲ ਕੇਸ ਕਰ ਸਕਦੇ ਹਾਂ ਅਸੀਂ ਜੀ ਦੇਖੋ ਉਹ ਸੇਮ ਉਹੀ ਸਿਵਲ ਡਿਸਪਿਊਟ ਪ੍ਰੋਪਰਟੀ ਡਿਸਪਿਊਟ ਹੀ ਆਉਂਦਾ ਹੈਗਾ ਅਤੇ ਜੋ ਇਹ ਹੁੰਦੇ ਨੇ ਬਿਲਡਰਸ ਹੁੰਦੇ ਆ ਬੇਸਿਕਲੀ ਬਿਲਡਰਸ ਜਿਹੜੇ ਹੁੰਦੇ ਆ ਉਹ ਕੰਜ਼ਿਊਮਰ 'ਚ ਫਾਲ ਕਰਦੇ ਆ ਅਤੇ ਕੰਜ਼ਿਊਮਰ ਦੇ ਪੈਰਾਮੀਟਰਸ ਹੁੰਦੇ ਆ ਵੀ ਤੁਸੀਂ ਜੇ ਸਪੋਜ਼ ਕਰੋ ਤੁਸੀਂ ਦੋ ਤੋਂ ਵੱਧ ਸ਼ੋਰੂਮ ਆਪਣਾ ਦੋ ਤੋਂ ਵੱਧ ਪਲੋਟ ਲਿੱਤੇ ਆ ਜਾਂ ਦੋ ਤੋਂ ਵੱਧ ਫਲੈਟ ਲਿੱਤੇ ਆ ਇੱਕੋ ਬੰਦੇ ਨਾਮ 'ਤੇ ਅਤੇ ਫਿਰ ਉਹਦੀ ਕੰਜ਼ਿਊਮਰ ਦੀ ਡੈਫੀਨੇਸ਼ਨ ਚੇਂਜ ਹੋ ਜਾਂਦੀ ਹੈ ਅਤੇ ਫਿਰ ਆਪਾਂ ਉਹਨੂੰ ਅਦਰ ਪ੍ਰੋਪਰਟੀ ਡਿਸਪਿਊਟ 'ਚ ਲੈ ਕੇ ਆਉਣਾ ਪੈਂਦਾ ਅਦਰਵਾਈਜ਼ ਨਹੀਂ ਤਾਂ ਕੰਜ਼ਿਊਮਰ ਡਿਸਪਿਊਟ ਜੇ ਸਿੰਗਲ ਹੁੰਦਾ ਕੰਜ਼ਿਊਮਰ ਡਿਸਪਿਊਟ 'ਚ ਵੀ ਪੈ ਕੇ ਕੰਜ਼ਿਊਮਰ ਕੋਰਟਸ ਦੇ ਵਿੱਚ ਤੁਹਾਨੂੰ ਰਾਈਟਸ ਹੁੰਦੇ ਕਿ ਤੁਸੀਂ ਜਾ ਕੇ ਆਪਣੀ ਪ੍ਰੋਪਰਟੀ ਦੀ ਜੋ ਤੁਹਾਡਾ ਧੋਖਾ ਹੋਇਆ ਉਹ ਪੈਸੇ ਦੀ ਰਿਕਵਰੀ ਕਰ ਸਕੋ ਜਾਂ ਟਾਈਮਲੀ ਤੁਹਾਨੂੰ ਜੇ ਪੁਜੈਸ਼ਨ ਨਹੀਂ ਮਿਲ ਰਿਹਾ ਜੋ ਤੁਹਾਡੇ ਨਾਲ ਪ੍ਰੋਮਿਸ ਕੀਤੇ ਹੋਏ ਆ ਨਹੀਂ ਮਿਲ ਰਿਹਾ ਤਾਂ ਤੁਹਾਨੂੰ ਉਹ ਵਾਪਸ ਲੈ ਸਕੋ ਪਰ ਫਿਰ ਮੈਂ ਉਹੀ ਕਹਿੰਦਾ ਵੀ ਜਿਹੜੇ ਸ਼ੋਰੂਮ ਦੀ ਇਨਵੈਸਟਮੈਂਟ ਜਾਂ ਮਾਲ ਦੀ ਇਨਵੈਸਟਮੈਂਟ ਹੁੰਦੀ ਹੈ ਟਾਈਮ ਪੀਰੀਅਡ ਜ਼ਰੂਰ ਰੱਖੋ ਲੋਗਿਨ ਟਾਈਮ ਜ਼ਰੂਰ ਰੱਖੋ ਅੱਜ ਕੱਲ੍ਹ ਕੁਛ ਬਿਲਡਰ ਲਾਲਚ ਵੀ ਦਿੰਦੇ ਆ ਸਪੋਜ਼ ਕਰੋ ਉਹਨਾਂ ਨੇ ਤੁਹਾਨੂੰ ਕਹਿ ਦਿੱਤਾ ਵੀ 3 ਸਾਲ ਤੱਕ ਤੁਹਾਡਾ ਇਹ ਤਿਆਰ ਹੋ ਜਾਏਗਾ ਅਤੇ 3 ਸਾਲ ਤੁਹਾਨੂੰ ਅਸੀਂ ਇਹਦਾ
ਐਜ਼ ਏ ਇੰਟਰਸਟ ਅਮਾਊਂਟ ਦਾ ਇੰਟਰਸਟ ਲਗਾ ਲਓ ਜਾਂ ਕੁਛ ਲਗਾ ਲਓ ਜਾਂ ਕੁਛ ਬੈਨੀਫਿਟ ਲਗਾ ਲਓ ਵੀ ਤੁਹਾਨੂੰ 15,000 ਰੁਪਇਆ 20,000 ਰੁਪਇਆ ਪਰ ਮੰਥ ਅਸੀਂ ਤੁਹਾਨੂੰ ਦੇਵਾਂਗੇ ਐਜ਼ ਏ ਰੈਂਟ ਜੇ 3 ਸਾਲ 'ਚ ਅਸੀਂ ਪ੍ਰੋਪਰਟੀ ਨਹੀਂ ਤੁਹਾਨੂੰ ਬਣਾਈ ਉਹਦੇ ਉੱਪਰ ਦਾ ਜਿਹੜਾ ਏਰੀਆ ਹੋਏਗਾ ਕਿਉਂਕਿ 4 ਸਾਲ ਲੱਗ ਗਏ 5 ਸਾਲ ਲੱਗ ਗਏ ਅਤੇ ਇੱਦਾਂ ਦੇ ਟ੍ਰੈਪਸ ਵੀ ਅੱਜ ਕੱਲ੍ਹ ਬਿਲਡਰ ਬਹੁਤ ਲਾਉਂਦੇ ਆ ਅਤੇ ਉਹਦਾ ਤਾਂ ਬੜੇ ਸਾਵਧਾਨ ਹੋਣ ਦੀ ਜ਼ਰੂਰਤ ਹੈ ਉਹ ਕੀ ਹੁੰਦਾ ਤੁਹਾਨੂੰ ਉਹ ਸਾਲ 1.5 ਸਾਲ ਦਿੰਦੇ ਆ ਉਸ ਤੋਂ ਬਾਅਦ ਉਹ 7-7, 8-8 ਸਾਲ ਤੱਕ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਤੁਹਾਡੀ ਪ੍ਰੋਪਰਟੀ ਦਾ ਜਿਵੇਂ ਹੁਣ ਪਿੱਛੇ ਪ੍ਰੋਪਰਟੀ ਇੱਕ ਵਾਰ ਕਾਫੀ ਬੂਮ 'ਤੇ ਸੀਗੀ ਅਤੇ ਲੋਕਾਂ ਨੇ ਇਨਵੈਸਟਮੈਂਟ ਕੀਤੀ ਪੈਸਾ ਬੜਾ ਲਾਇਆ NRIs ਨੇ ਲਾਇਆ ਕਈਆਂ ਨੇ 4-4, 5-5 ਫਲੈਟਸ ਪ੍ਰੋਜੈਕਟਾਂ 'ਚ ਪੈਸੇ ਲਗਾਏ ਪਰ ਉਸ ਤੋਂ ਬਾਅਦ ਕੀ ਹੋਇਆ ਉਹ ਬਿਲਡਰਸ ਨੇ ਉਹ ਲੈਂਡ ਹੋਰ ਪਰਚੇਜ ਕਰ ਲਈ ਉਸ ਪੈਸੇ ਨਾਲ ਇਨਸਪਾਈਟ ਆਫ ਉਹ ਪ੍ਰੋਜੈਕਟ ਬਣਾਉਣ ਦੇ ਲਾਸਟਲੀ ਕਿਹਾ ਪ੍ਰੋਪਰਟੀ ਡਾਊਨ ਆ ਗਈ ਪ੍ਰੋਪਰਟੀ ਡਾਊਨ ਆਉਣ ਦੇ ਬਾਅਦ ਕਰੋੜਾਂ ਰੁਪਈਆ ਲੋਕਾਂ ਦਾ ਉਹਦੇ 'ਚ ਡੁੱਬ ਗਿਆ ਤੋ ਇਨਵੈਸਟਮੈਂਟ ਕਦੀ ਵੀ ਸਿੰਗਲ ਇੱਕ ਪ੍ਰੋਜੈਕਟ 'ਚ ਨਾ ਕਰੀਏ ਆਪਾਂ ਅਤੇ ਆਪਾਂ ਦੇਖੀਏ ਲੀਗਲੀ ਕੀ ਬਣਦਾ ਅਤੇ ਉਹਦੇ ਅਕੋਰਡਿੰਗਲੀ ਹੀ ਇਨਵੈਸਟਮੈਂਟ ਕਰੀਏ ਵੀ ਉਹ ਪ੍ਰੋਜੈਕਟ ਅਪਰੂਵਡ ਹੈ ਜਾਂ ਨਹੀਂ ਹੈ ਜੀ ਜੀ ਅੱਛਾ ਸਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਮੰਨ ਲਓ 3 ਬ੍ਰਦਰਸ ਨੇ ਇੱਕ ਬਾਹਰ ਰਹਿੰਦੇ ਨੇ ਦੋ ਇੱਥੇ ਰਹਿੰਦੇ ਨੇ ਉਹਨਾਂ ਦੇ ਕੋਲ ਪ੍ਰੋਪਰਟੀ ਹੈ ਅਤੇ ਜਿਹੜਾ ਬਾਹਰ ਵਾਲਾ ਹੈ ਉਹ ਜਿਹੜੀ ਪ੍ਰੋਪਰਟੀ ਦੇ ਵਿੱਚ ਉਹ ਹੱਕ ਚਾਹੁੰਦਾ ਉਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜਾ ਬਾਹਰ ਵਾਲਾ ਬ੍ਰਦਰ ਹੈਗਾ ਉਹ ਕਿਸ ਤਰੀਕੇ ਦੇ ਨਾਲ ਉਹਨਾਂ ਨਾਲ ਲੜ ਸਕਦਾ ਕਿਉਂਕਿ ਉੱਧਰ 2 ਬ੍ਰਦਰਸ ਨੇ ਔਰ ਉਹ ਅਗਰ ਇਹ ਕਹਿ ਦੇਣ ਕਿ ਨਹੀਂ ਅਸੀਂ ਇਹਨਾਂ ਨੂੰ ਹੱਕ ਹੀ ਨਹੀਂ ਦੇਣਾ ਚਾਹੁੰਦੇ ਕਿ ਇਹ ਕੋਈ ਰੂਲ ਹੈ ਕਿ ਉਹ ਆਪਣਾ ਹੱਕ ਲੈ ਸਕਦਾ ਨਹੀਂ ਦੇਖੋ ਦੋ ਤਰ੍ਹਾਂ ਦੀ ਪ੍ਰੋਪਰਟੀ ਹੁੰਦੀਆਂ ਜੀ ਇੱਕ ਪ੍ਰੋਪਰਟੀ ਇਹ ਹੁੰਦੀ ਹੈ ਸਪੋਜ਼ ਮੇਰੇ ਫਾਦਰ ਦੀ ਪ੍ਰੋਪਰਟੀ ਹੈ ਸੈੱਲ ਫੋਨ ਪ੍ਰੋਪਰਟੀ ਹੈ ਜੀ ਤੇ ਉਸ ਪ੍ਰੋਪਰਟੀ ਤੇ ਕੱਲ ਨੂੰ ਮੇਰੇ ਫਾਦਰ ਸਾਹਿਬ 3 ਮੁੰਡਿਆਂ 'ਚੋਂ 2 ਮੁੰਡਿਆਂ ਨੂੰ ਦੇਣਾ ਚਾਹੁੰਦੇ ਇੱਕ ਨੂੰ ਨਹੀਂ ਦੇਣਾ ਚਾਹੁੰਦੇ ਉਹਨਾਂ ਦਾ ਰਾਈਟ ਹੈ ਤੇ ਸਪੋਜ਼ ਦੈਟ ਉਹ ਮੇਰੀ ਪ੍ਰੋਪਰਟੀ ਜਿਹੜੀ ਹੈਗੀ ਹੈ ਉਹ ਪਿੱਛੋਂ ਚੱਲੀ ਆ ਰਹੀ ਮੇਰੇ ਦਾਦਾ ਜੀ ਦੀ ਪ੍ਰੋਪਰਟੀ ਹੈ ਦਾਦਾ ਜੀ ਤੋਂ ਫਾਦਰ ਸਾਹਿਬ ਨੂੰ ਟ੍ਰਾਂਸਫਰ ਹੋਈ ਹੈ ਫਾਦਰ ਸਾਹਿਬ ਅੱਗੇ ਜੇ ਇੱਕ ਨੂੰ ਦੇਣਾ ਚਾਹੁੰਦੇ ਉਸ 'ਚ ਮੇਰਾ ਲੀਗਲ ਰਾਈਟ ਬਣ ਜਾਂਦਾ ਜੀ ਤੇ ਉਸ 'ਚ ਤੁਸੀਂ ਕਲੇਮ ਕਰ ਸਕਦੇ ਹੋ ਤੇ ਉਸ ਟਾਈਪ ਦੀ ਪ੍ਰੋਪਰਟੀ 'ਚ ਜੇ 2 ਭਰਾ ਇੱਥੇ ਵੀ ਹੈਗੇ ਹੈ ਤੇ ਤੀਸਰਾ ਭਰਾ ਜੇ ਬਾਹਰ ਰਹਿੰਦਾ ਹੈ ਤੇ ਉਹ 2 ਭਰਾ ਉਹਨੂੰ ਅਵਾਇਡ ਨਹੀਂ ਕਰ ਸਕਦੇ ਤੁਹਾਡੇ ਕੋਲ ਲੀਗਲ ਰਾਈਟਸ ਹੈਗੀਆਂ ਕਿ ਤੁਸੀਂ ਉਸ ਪ੍ਰੋਪਰਟੀ 'ਤੇ ਆਪਣਾ ਹੱਕ ਜਮਾ ਸਕੋ ਇੱਥੇ ਆਪਣੀ ਕੇਸ ਫਾਈਲ ਕਰਕੇ ਉਸ ਪ੍ਰੋਪਰਟੀ 'ਤੇ ਆਪਣੇ ਜੋ ਬਣਦਾ ਹਿੱਸਾ ਹੈਗਾ ਉਹਨੂੰ ਲੈ ਸਕੋ ਓਕੇ ਸਰ ਨੈਕਸਟ ਕਾਲਰ ਨੇ ਸਾਡੇ ਅਸੀਂ ਗੱਲ ਕਰ ਲਈਏ ਫਟਾਫਟ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਕੌਣ ਬੋਲ ਰਹੇ ਹੋ ਮੈਂ ਕਰਨ ਬੋਲ ਰਿਹਾ ਜੀ ਕੈਨੇਡਾ ਤੋਂ ਹਾਂਜੀ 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 ਪੁੱਛੋ ਮੇਰਾ ਕੁਐਸਚਨ ਸੀਗਾ ਜੀ ਵੀ ਮੇਰੇ ਮਦਰ ਇੰਡੀਅਨ ਸਿਟੀਜ਼ਨ ਆ ਅਸੀਂ ਉਹਨਾਂ ਦੇ ਨਾਮ ਤੇ ਪ੍ਰੋਪਰਟੀ ਲੈ ਸਕਦੇ ਪਰ ਉਹ ਕੈਨੇਡੀਅਨ ਪੀਆਰ ਆ ਉਹ ਹਾਂਜੀ ਸਤਿ ਸ਼੍ਰੀ ਅਕਾਲ ਜੀ ਦੇਖੋ ਇੱਥੇ ਨਹੀਂ ਉਹ ਸਿਟੀਜ਼ਨ ਨੇ ਪੀਆਰ ਨੇ ਉਹ ਆਪਣੇ ਇੰਡੀਅਨ ਸਿਟੀਜ਼ਨ ਆ ਜੀ ਪਰ ਕੈਨੇਡੀਅਨ ਪੀਆਰ ਦੇਖੋ ਹਾਂ ਹਲੇ ਸਿਟੀਜ਼ਨ ਨਹੀਂ ਹੋਏ ਨਾ ਉਹ ਦੇਖੋ ਜਿਹੜਾ ਇੰਡੀਅਨ ਸਿਟੀਜ਼ਨ ਹੈ ਉਹਨਾਂ ਨੂੰ ਪ੍ਰੋਪਰਟੀ ਪਰਚੇਜ਼ ਕਰਨ ਦਾ ਰਾਈਟ ਹੈਗਾ ਹੈ ਜਦੋਂ ਤੁਸੀਂ ਉੱਥੇ ਸਿਟੀਜ਼ਨ ਬਣ ਜਾਂਦੇ ਹੋ ਤੇ ਫਿਰ ਤੁਸੀਂ ਇੱਕ ਘਰ ਤੋਂ ਇਲਾਵਾ ਜੇ ਹੋਰ ਪ੍ਰੋਪਰਟੀ ਪਰਚੇਜ਼ ਕਰਨੀ ਹੈ ਤੁਹਾਨੂੰ RBI ਦੀ ਜਿਹੜੀਆਂ ਰੂਲਸ ਗਾਈਡਲਾਈਨਸ ਹੈਗੀਆਂ ਫੋਲੋ ਕਰਨੀਆਂ ਪੈਂਦੀਆਂ ਜਿਵੇਂ FDI ਆਇਆ ਇੰਡੀਆ ਦੇ ਵੀ ਹੁਣ ਫੋਰਨ ਜਿਹੜਾ ਫੰਡਿੰਗ ਦਾ ਆਇਆ ਹੈ FDI ਤੇ ਤੁਹਾਨੂੰ ਉਹਦੀ ਸ਼ਰਤਾਂ ਦੇ ਤਹਿਤ ਇਨਵੈਸਟਮੈਂਟ ਕਰਨੀ ਪੈਂਦੀ ਹੈ ਪਰ ਜੇ ਤੁਹਾਡੇ ਮਦਰ ਹਾਂਜੀ ਜੇ ਮਦਰ ਤੁਹਾਡੇ ਇੰਡੀਅਨ ਸਿਟੀਜ਼ਨ ਹੈਗੇ ਹੈ ਕਿਉਂਕਿ ਇੰਡੀਅਨ ਸਿਟੀਜ਼ਨ ਨੂੰ ਇੱਥੇ ਪ੍ਰੋਪਰਟੀ ਕਰਨ ਦਾ ਰਾਈਟ ਹੈ ਪਰਚੇਜ਼ ਕਰਨ ਦਾ ਨਿਗਾਹ ਹੁੰਦੀ ਹੈ ਤੇ ਜੇ ਤੁਸੀਂ ਸਿੰਗਲ ਇੰਡੀਵਿਜੁਅਲ ਆਪਣੇ ਵਾਸਤੇ ਜੇ ਤੁਹਾਡੇ ਕੋਲ ਤੁਹਾਡੇ ਨਾਂ ਤੇ ਕੋਈ ਮਕਾਨ ਦੁਕਾਨ ਕੁਛ ਨਹੀਂ ਹੈਗੀ ਇੰਡੀਆ 'ਚ ਜੇ ਤੁਸੀਂ ਆਪਣੇ ਵਾਸਤੇ ਜੋ ਸਿਟੀਜ਼ਨ ਹੈ ਸਪੈਸੀਫਿਕ ਵਰਡ ਮੈਂ ਯੂਜ਼ ਕਰ ਰਿਹਾ ਜੋ ਸਿਟੀਜ਼ਨ ਹੈਗਾ ਜੇ ਇੱਕ ਮਕਾਨ ਲੈਣਾ ਹੋਵੇ ਉਹਨੇ ਤਾਂ ਉਹ ਇੰਡੀਆ 'ਚ ਪਰਚੇਸ ਕਰ ਸਕਦਾ ਹੈ RBI ਨੂੰ ਇਨਫੋਰਮੇਸ਼ਨ ਦੇਣ ਤੋਂ ਬਾਅਦ ਜੇ ਤੁਸੀਂ ਉਸ ਤੋਂ ਵੱਧ ਕੋਈ ਚੀਜ਼ ਪਰਚੇਸ ਕਰਨੀ ਹੈ ਤਾਂ ਤੁਹਾਨੂੰ RBI ਦੀ ਗਾਈਡਲਾਈਨਸ ਅਤੇ FDI ਦੀ ਗਾਈਡਲਾਈਨਸ ਜਿਹੜੀਆਂ ਹੈਗੀਆਂ ਫੋਰਨ ਫੰਡਿੰਗ ਇਨਵੈਸਟਮੈਂਟ ਜਿਹੜੀ ਹੈਗੀ ਆ ਉਹਦੀ ਗਾਈਡਲਾਈਨ ਫੋਲੋ ਕਰਦੇ ਹੋਏ ਰੱਖਣਾ ਉਹ ਪਰਚੇਸ ਕਰਨਾ ਪਏਗਾ ਤਾਂ ਜੋ ਟੈਕਸਿਸ ਇੰਡੀਆ ਨੂੰ ਬਣਦੇ ਨੇ ਉਹ ਟੈਕਸ ਤੁਹਾਨੂੰ ਹਿਸਾਬ ਨਾਲ ਪੇ ਕਰਨੇ ਪੈਣਗੇ ਇੱਕ ਕੁਐਸਚਨ ਹੋਰ ਹੈ ਜੀ ਫੋਰ ਐਗਜ਼ਾਮਪਲ ਜਿਵੇਂ ਹੁਣ ਮੇਰੀ ਮਦਰ ਮੈਂ ਕੈਨੇਡੀਅਨ ਸਿਟੀਜ਼ਨ ਆ ਹਾਂਜੀ ਇਨ ਫਿਊਚਰ ਮੇਰੇ ਮਦਰ ਮੇਰੇ ਨਾਂ ਤੇ ਟ੍ਰਾਂਸਫਰ ਕਰ ਸਕਦੇ ਮੈਂ ਕੈਨੇਡੀਅਨ ਸਿਟੀਜ਼ਨ ਆ ਨਹੀਂ ਉਹ ਤੁਹਾਡੇ ਨਾਂ ਤੇ ਵਿਲ ਕਰ ਸਕਦੇ ਆ ਠੀਕ ਹੈ ਜੀ ਤੁਹਾਡੇ ਨਾਂ ਤੇ ਵਿਲ ਤਾਂ ਤੁਹਾਡੀ ਮਦਰ ਕਰ ਹੀ ਸਕਦੇ ਆ ਠੀਕ ਹੈ ਜੀ ਜਿਵੇਂ ਫੋਰ ਐਗਜ਼ਾਮਪਲ ਇੱਕ ਸੀ ਜੀ ਵੀ ਵੀ ਉਹ ਅੱਜ ਪ੍ਰਾਪਰਟੀ ਬਾਏ ਕਰ ਲੈਂਦੇ ਆ ਹਾਂਜੀ ਲੇਟਰ ਔਨ ਦਾ ਰੋਡ ਅਸੀਂ ਮੇਰੇ ਮਦਰ ਕੈਨੇਡੀਅਨ ਸਿਟੀਜ਼ਨ ਲੈ ਲੈਂਦੇ ਆ ਹਾਂਜੀ ਉਹਨਾਂ ਸਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਉਸ ਚੀਜ਼ 'ਚ ਨਹੀਂ ਦੇਖੋ ਹੁਣ ਜਿਹੜੇ ਸਾਡੇ NRI ਭੈਣ ਭਰਾ ਉੱਥੇ ਹੈਗੇ ਨੇ ਜਿਨ੍ਹਾਂ ਦੀ ਆਪਣੀ ਪਿੱਛੇ ਜੱਦੀ ਜਦਾਦ ਹੈਗੀ ਹੈ ਤੇ ਉਹ ਪ੍ਰੋਪਰਟੀ ਵੀ ਤਾਂ ਚਾਹੇ ਸਿਟੀਜ਼ਨ ਹੋ ਗਏ ਉਹਨਾਂ ਦੀ ਹੈਗੀ ਹੋਇਆ ਉਹ ਪ੍ਰੋਪਰਟੀ ਤੇ ਉਹਨੂੰ ਸੇਲ ਵੀ ਕਰ ਸਕਦੇ ਆ ਤੇ ਉਹਨਾਂ ਤੋਂ ਪ੍ਰੋਫਿਟ ਵੀ ਗੇਨ ਕਰ ਸਕਦੇ ਉਸ ਪ੍ਰੋਪਰਟੀ ਤੋਂ ਠੀਕ ਹੈ ਜੀ ਹਾਂਜੀ ਹਾਂਜੀ ਥੈਂਕ ਯੂ ਸੋ ਮਚ
थैंक यू सो मच जी, थैंक्स अ लॉट कॉल करने दे लई। सो सतबीर सिंह वालिया जी थोड़ा भी बहुत बहुत धन्यवाद कि तुसी साडे शो दे विच आए हो। साडे बहुत सारे जिहड़े व्यूअर्स ने, जिहड़े कॉलरस ने, उन्हां दीआं बहुत सारीआं जिहड़ीआं प्रॉब्लम्स नीआं उन्हां नूं बहुत तरीके दे नाल उन्हां नूं समझाया जी, थैंक यू सो मच। की कहना चाहोगे? देखो मैं तो लास्टली यही कहूँगा सब नूं कि हमेशा जदों भी इंडिया च इनवैसटमेंट करना है उहदा ध्यान रखो, हरेक डॉक्यूमेंट अपना तैयार करके रखो ताकि एटलीस्ट सानूं कोई ठग ना सके, थोड़े ना कोई फ्रॉड ना हो सके, तो थोड़ी जिहड़ी खून पसीने की मेहनत की कमाई हैगी वो कितें जाया ना जाए, तो जिहड़ी अपनी थोड़ी प्रॉपर्टीज हैगी प्रॉपर देख के भाल के प्रॉपर तरीके जो किसी किराए पर देनी है तो उदा दो, कोई जान पछाण ही होवे, तो होर जिहड़ियां ठेके दे जमीन देते वो भी कोई जान पछाण होवे जिहदे नाल कोई थोड़े लोंग टर्म रिलेशनस होण जिहड़े कि तुहानूं कोई धोखा ना दे सकन, तो वो चीज़ों का ध्यान रखना बड़ा जरूरी है। तो हमेशा हरेक चीज़ का जो भी इंडिया च करनी आके उहदी डॉक्यूमेंटेशन जरूर करो, उद्दे कागजी कार्रवाई इतनी जरूर करो। कभी भी यारी दोस्ती जो ना सोचो मैं किसी को पैसे देते तो मैंने मुड़ी जाने हैं, जे 100 चो यह जे 10 बंदे भी निकले पैसे ना मुड़न वाले तो वो 10 बंदे थोड़ी अपनी मेहनत की कमाई खराब होगी, तो हमेशा हर चीज़ का डॉक्यूमेंट जरूर बनाओ जी। बिल्कुल, थैंक यू सो मच। सो जी इस ही असी सर को इजाजत चाहवे, लेकिन वक्त हो गया एक छोटी जी ब्रेक का, मिलते हैं आफ्टर शॉर्ट ब्रेक। सत श्री अकाल। ब्रेक तो बाद एक बार फिर थोड़े सारे का स्वागत है डेली डोज दे विच। ते जिवें कि तुहानू पता है कि मेरे बहुत सारे कॉलर जिहड़े ने कॉल कर रहे हैं बार बार और गल करना चाह रहे हैं। सो साडे नाल सीगे जी सतबीर सिंह वालिया जी, जिन्हां दे नाल प्रॉपर्टी के बारे जिहड़ी हैगी उह गल होई है। हुण मैं गल करांगी तुहाडे सारिआं दे नाल। सो अज असीं एक बार गल कर लईए जी उस टॉपिक दे उत्ते जिहड़ा कि हमेशा साडा हुंदा ही है कोई ना कोई टॉपिक। सो अज असीं गल करनी है कि छुट्टी वाले दिन की करना पसंद करदे हो। ते कल छुट्टी है, परसों छुट्टी है, दो दिन दा जिहड़ा रैसट मिल जांदा है, सो रैसट दे विच की करना चाहोगे? साडे कॉलर्स ने उह जुड़े होए ने, सो जिन्नीआं कॉल्स असीं लै सकांगे असीं कोशिश करदे कि फटाफट सारिआं नाल गल हो जाए। हैलो, हैलो, हां जी, सत श्री अकाल जी। तरीके ना गल हो जाए। सो छुट्टी वाले दिन की करन दा प्लान है? कल परसों दो दिन छुट्टी रहनी है, की करूंगे? प्लान कुछ नहीं, बस देखो कोई काम पै जाए तो फिर करने पैंदे ने। अच्छा, ਕੰਮ ਆ ਜਾਏ ਤੇ ਕਰਨਾ? ਨਹੀਂ ਤੇ ਘੁੰਮਣ ਦਾ ਨਹੀਂ ਪਲਾਨ ਹੁੰਦਾ ਕਿ ਚਲੋ ਸ਼ਨੀਵਾਰ ਐਤਵਾਰ ਤੇ ਅਸੀਂ ਘੁੰਮ ਕੇ ਆਵਾਂਗੇ? ਘੁੰਮਣ ਬੈਠੇ ਹੋ, ਤੈਨੂੰ ਪਤਾ ਹੀ ਹੈ ਆਪਾਂ ਤੇ ਉਵੇਂ ਹੁਣ ਉਹ ਇੱਕ ਹਿਸਾਬ ਦੇ ਓਲਡ ਵੀ ਆ ਤੇ ਠੰਡ ਵੀ ਏ। ਹਾਂਜੀ, ਤੇ ਇੰਨਾ ਤੁਰਨ ਫਿਰਨ ਨਹੀਂ ਹੁੰਦਾ। ਤੇ ਘਰ ਦੇ ਕੰਮ ਨਹੀਂ ਆਪਾਂ ਉਹ ਮੁੱਕਦੇ ਨੇ, ਜਦੋਂ ਗਰੋਸਰੀ ਗਰੂਸਰੀ ਲਿਆਉਣੀ ਕੁਛ ਕਰਨਾ ਜੇ ਅਸੀਂ ਓਦਾਂ ਵੀ ਗੁਰੂ ਘਰ ਤੁਰ ਜਾਈਦਾ, ਉੱਥੋਂ ਆਈ ਦਾ ਅੱਧਾ ਦਿਨ ਉੱਥੇ ਲੱਗ ਜਾਂਦਾ, ਫਿਰ ਕੋਈ ਹੋਰ ਵੀ ਆ ਜਾਂਦਾ, ਕੋਈ ਵਿੱਚ ਫੰਕਸ਼ਨ ਆ ਜਾਂਦਾ ਜਾਂ ਕੋਈ ਆ ਜਾਂਦਾ ਜਾਂ ਕੋਈ ਆਉਣਾ ਹੁੰਦਾ ਸਾਡੇ ਘਰ, ਫਿਰ ਉਹ ਆਪੇ ਲੰਘ ਜਾਂਦਾ ਟਾਈਮ। ਜੀ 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 ਬਿਲਕੁਲ ਬਿਲਕੁਲ, ਮਤਲਬ ਕਿ ਆਪਾਂ ਜਾ ਨਹੀਂ ਸਕਦੇ, ਘਰ ਹੀ ਰਹਿ ਕੇ ਜਿਹੜੀ ਛੁੱਟੀਆਂ ਮਨਾਈ ਜਾਂਦੀ ਹੈ ਨਾ। ਹਾਂਜੀ ਹਾਂਜੀ, ਘਰ ਉਹ ਬਾਹਰ ਤੁਰ ਜਾਓ, ਤੁਸੀਂ ਗਰੋਸਰੀ ਲੈ ਲਓ, ਬਾਹਰ ਗੁਰਦੁਆਰੇ ਆਓ ਤੇ ਗਰੋਸਰੀ ਲੈਣ ਚੱਲ ਜਾਓ ਤੇ ਟਾਈਮ ਪਾਸ ਹੋ ਜਾਂਦਾ। ਹਾਂਜੀ, ਜੇ ਤੁਸੀਂ ਕਿਸੇ ਕੋਲ ਚੱਲ ਜਾਂਦੇ ਹੋ ਤਾਂ ਪਾਸ ਹੋ ਜਾਂਦਾ, ਜੇ ਤੁਹਾਡੇ ਕੋਲ ਕੋਈ ਆ ਜਾਂਦਾ ਤਾਂ ਦਿਹਾੜੀ ਲੰਘ ਜਾਂਦੀ। ਜੀ ਬਿਲਕੁਲ ਬਿਲਕੁਲ। ਅੱਛਾ, ਛੁੱਟੀ ਵਾਲੇ ਦਿਨ ਇਹ ਬੜਾ ਹੁੰਦਾ ਕਿ ਨਾ ਕੋਈ ਗੈਸਟ ਜ਼ਰੂਰ ਆ ਜਾਂਦਾ ਹੈ, ਚਾਹੇ ਜਿੰਨਾ ਮਰਜ਼ੀ ਕੋਸ਼ਿਸ਼ ਕਰਦੇ ਰਹੋ ਕਿ ਅੱਜ ਅਸੀਂ ਜਾਵਾਂਗੇ ਕਿਤੇ ਘੁੰਮਣ, ਪਰ ਗੈਸਟ ਜ਼ਰੂਰ ਪਹੁੰਚ ਜਾਂਦੇ। ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਸੈਚਰਡੇ ਸੰਡੇ ਹਰ ਇੱਕ ਨੂੰ ਹੁੰਦਾ ਵੀ ਘਰ ਹੁੰਦੇ ਨੇ। ਜੀ ਜੀ ਬਿਲਕੁਲ ਜੀ, ਤੇ ਸਾਨੂੰ ਵੀ ਹੁੰਦਾ ਵੀ ਜੇ ਅਸੀਂ ਕਦੇ ਜਾਣਾ ਹੋਵੇ ਤੇ ਅਸੀਂ ਵੀ ਸੈਚਰਡੇ ਸੰਡੇ ਕੋਈ ਹੁੰਦਾ ਤੇ ਚੱਲ ਜਾਇਓ। ਜੀ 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 ਬਿਲਕੁਲ ਬਿਲਕੁਲ। ਹਾਂਜੀ, ਓਹਦੇ ਕਰਕੇ ਫਿਰ ਬੰਦਾ ਜਾਂਦਾ ਹੁੰਦਾ, ਓਦਾਂ ਵੀ ਤੁਰ ਜਾਈਦਾ ਬਾਹਰ ਅੰਦਰ ਵੀ ਕਿਤੇ ਤੁਰ ਜਾਈਦਾ, ਇੱਥੇ ਅਲੱਗ ਅਲੱਗ ਤੇ ਤੁਰ ਜਾਈਦਾ, ਦੂਰ ਨਹੀਂ ਜਾਂਦੇ ਜੇ ਠੰਡ ਬਹੁਤ ਵਿੱਚ। ਜੀ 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 ਜੀ, ਚਲੋ ਥੈਂਕ ਯੂ, ਥੈਂਕ ਯੂ ਸੋ ਮਚ ਕਾਲ ਕਰਨ ਦੇ ਲਈ, ਬਹੁਤ ਚੰਗਾ ਲੱਗਾ ਗੱਲ ਕਰਕੇ। ਮੈਂ ਕਿਹਾ ਗੱਲ ਸਾਡੀ ਜਿਹੜੀ ਹੋ ਜਾਏ ਕਰਦੀ ਪਈ ਸੀ, ਮੈਂ ਕਿਹਾ ਉਹ ਬੈਠੇ ਸੀ, ਮੈਂ ਕਿਹਾ ਸਾਡਾ ਕੋਈ ਕੰਮ ਨਹੀਂ ਇਦਾਂ ਦਾ ਹੈਗਾ। ਅੱਛਾ, ਤੇ ਫਿਰ ਮੈਂ ਤੁਸੀਂ ਉਹ ਕਰਦੇ ਹੀ ਉਹ ਗੱਲ ਪਈ ਸੀ ਨਾ, ਫਿਰ ਮੈਂ ਕਿਹਾ ਸਾਡਾ ਕੋਈ ਕੰਮ ਨਹੀਂ, ਜੇ ਕੰਮ ਹੋਵੇ ਫਿਰ ਬੰਦਾ ਚੱਲ ਲਾ ਨਹੀਂ। ਇਸ ਲਈ ਮੈਂ ਲਾਸਟ ਸੈਗਮੈਂਟ, ਮੈਂ ਕਿਹਾ ਲਾਸਟ ਸੈਗਮੈਂਟ 'ਚ ਮੈਂ ਆਪਣੇ ਵਿਊਅਰਸ ਨਾਲ ਜਲਦੀ ਗੱਲ ਕਰ ਲਾਂ, ਕਿਉਂਕਿ ਦੋ ਦਿਨ ਦਾ ਫਿਰ ਗੈਪ ਹੋ ਜਾਂਦਾ ਹੈ ਤੇ ਉਹ ਜਿਹੜੀ ਕਹਿੰਦੇ ਨੇ ਖੁਰਾਕ ਹੁੰਦੀ ਹੈ ਉਹ ਜ਼ਰੂਰੀ ਹੈ। ਸੋ ਜ਼ਰੂਰੀ ਹੈ, ਉਹ ਨਹੀਂ ਮਿਲਦੀ ਫਿਰ ਸਾਡਾ ਧਿਆਨ ਵੀ ਤੁਹਾਡੇ 'ਚ ਰਹਿੰਦਾ, ਕੀ ਹਾਲ ਹੈ ਉਹਨਾਂ ਦਾ, ਕੰਮ ਕਰਦੀਆਂ ਜਦ ਤੁਹਾਨੂੰ, ਫਿਰ ਦੂਜੇ ਪਾਸੇ ਕਿਹਦਾ ਖੁਸ਼ ਹੋ ਜਾਂ ਅੱਜ ਇੱਧਰ ਫਿਰਦੀਆਂ ਅੱਜ ਇੱਧਰ ਵੀ ਕਰਦੀਆਂ ਪਈਆਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ, ਬਹੁਤ ਚੰਗਾ ਲੱਗਦਾ ਤੁਹਾਡਾ ਗੱਲ ਕਰਕੇ। ਚਲੋ ਬੇਟੀ ਦਾ ਖਿਆਲ ਰੱਖੋ, ਕਰੋ, ਹਾਂਜੀ ਹਾਂਜੀ, ਖੁਸ਼ ਰਹੋ, ਰਾਜੀ ਰਹੋ ਆਪਣੀ ਫੈਮਿਲੀ 'ਚ।
थैंक यू सो मच जी, थैंक यू सो मच, बहुत चंगा लगा गल करके। सो जिवें कि गल्लां जिहड़ियां ने उह बहुत ज़्यादा हुंदियां ही रहिंदियां ने, लास्ट सैगमेंट मैं इसे लई रखिया कि साडे सारिआं दी गल जिहड़ी हो सके। सो छुट्टी वाले दिन ये बहुत ज़्यादा जिहड़ा हैगा, असीं जिन्ना सोचदे हां ना कि छुट्टी वाले दिन रैसट हो जाएगी, ये भुलेखा है कि छुट्टी वाले दिन रैसट हो जाएगी। बिल्कुल जी, रैसट तो बिल्कुल नहीं होंदी है, सिर्फ काम ही होंदा जिहड़ा पेंडिंग काम पिया होंदा है, या कभी ये होंदा अलमीरा साफ कर ली थी, घर साफ कर लिता, बैड दे विचों कपड़े कर लिते, साइड दे रख दिते, कर दिते रख ले। सो यही काम जिहड़े ने चलते रहिंदे ने, किचन दे काम जिहड़े ने खत्म नहीं होंदे ने, किचन की सफाई करवा लो करवा लो, इस करके कि कई बार इदा ही होंगे कि मन नहीं होंगे तो कह दीदा कि चलो यह काम जो है कर दो। सो दीदी साढ़े कोमल दीदी ने जोड़े घर के काम करवाते हैं, हैल्प कराते हैं साड़ी, सो उन्होंने कह दीदा कि नाल फटाफट काम जोड़ा है वह करवा दो, ताकि साड़ी किचन जी ना किचन पिचन हो जाए। सो लेकिन जेडे किचन की गल अगर मैं करा तो किचन का काम जो खत्म नहीं होंगे। वैसे कि घरेलू गल् मैं कर रही हूँ जो कि छुट्टी वाले दिन होंगे ही इस तरह, असं जिनी मर्जी कोशिश करते रहिए। सो जी अज जी गलबात है साड़ी बहुत थोड़ी हो सकी है, पर कोई चक्कर नहीं, असी फिर अगले हफ्ते आवेंगे तो फटाफट गल जी वधिया तरीके नाल करांगे। सो आज दा एपीसोड किस तरह लगा, जे तुसी कोई भी क्वारी वगैरह तुसी करना चाहते हो, info@justbroadcasting.com दे उते सानू जरूर भेजो, तो मैं मिलांगी हुण अगले एपीसोड दे विच, तद तक दे लई सत श्री अकाल।